ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ ਚੈਨਲ PTN24 ਐਂਡ GTA ਨਿਊਜ਼ ਦੇ ਵਿੱਚ ਤੇ ਮੈਂ ਤੁਹਾਡੀ ਹੋਸਟ ਰਵੀ ਮਿਨਹਾਸ ਲੈ ਕੇ ਆਈ ਹਾਂ ਇੱਕ ਖਾਸ ਮੁਲਾਕਾਤ ਪ੍ਰੋਗਰਾਮ ਜਿਹਦੇ ਵਿੱਚ ਅਸੀਂ ਤੁਹਾਡੀ ਮੈਂਟਲ ਹੈਲਥ ਦੇ ਰਿਗਾਰਡਿੰਗ ਗੱਲਾਂ ਕਰਾਂਗੇ ਤੇ ਸਾਡੇ ਨਾਲ ਇਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਖਾਸ ਮਹਿਮਾਨ ਸਾਡੇ ਸਟੂਡੀਓ ਵਿੱਚ ਆਏ ਹੋਏ ਨੇ ਡਾਕਟਰ ਸਤਪਾਲ ਗਿਰਗਲਾ ਤੇ ਸੁਖਪ੍ਰੀਤ ਅਰੋੜਾ। ਆਓ ਅੱਗੇ ਡਿਸਕਸ਼ਨ ਕਰਨ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹੈਲੋ ਸੁਖਪ੍ਰੀਤ, ਹਾਊ ਆਰ ਯੂ? ਵੀ ਓਕੇ, ਥੈਂਕ ਯੂ। ਮੈਂ ਥੋੜੀ ਇੰਟਰੋਡਕਸ਼ਨ ਦੇ ਵਿੱਚ ਡਾਕਟਰ ਸਤਪਾਲ ਗਿਰਗਲਾ ਹੋਰਾਂ ਬਾਰੇ ਦੱਸਦਾ ਕਿ ਇਹਨਾਂ ਨੇ ਆਪਣੀ ਜਿਹੜੀ ਸਾਈਕੈਟ੍ਰਿਸਟ ਦੇ ਵਿੱਚ ਟ੍ਰੇਨਿੰਗ ਹੈ ਉਹ ਇੰਗਲੈਂਡ ਤੋਂ ਕੀਤੀ ਹੈ ਤੇ MBBS ਹੈ ਜਿਹੜੀ ਉਹ ਇੰਡੀਆ ਤੋਂ ਕਰਕੇ ਆਏ ਨੇ ਤੇ ਇੱਥੇ ਕੈਨੇਡਾ ਦੇ ਧਰਤੀ ਤੇ ਇਹਨਾਂ ਨੇ 1986 ਦੇ ਵਿੱਚ ਪੈਰ ਧਰਿਆ ਤੇ ਉਸ ਦਿਨ ਤੋਂ ਬਾਅਦ ਹੀ ਇਹ ਆਪਣੀ ਕਮਿਊਨਿਟੀ ਦੀ ਇੱਥੇ ਸੇਵਾ ਕਰਦੇ ਆ ਰਹੇ ਨੇ ਸਾਈਕੈਟ੍ਰਿਸਟ ਦੇ ਤੌਰ ਤੇ ਇਹ ਬੇਸਡ ਇਨ ਔਕਵਿਲ, ਰਾਈਟ ਡਾਕਟਰ ਸਾਹਿਬ? ਔਕਵਿਲ ontario ਦੇ ਵਿੱਚ ਇਹ ਅੱਜ ਕੱਲ੍ਹ ਪ੍ਰੈਕਟਿਸ ਕਰ ਰਹੇ ਨੇ ਤੇ ਇਹਦੇ ਨਾਲ ਇਹ PCHS ਦੇ ਨਾਲ ਵੀ ਜੁੜੇ ਹੋਏ ਨੇ ਜਿਹੜੇ ਕਿ ਐਕਸਕਲੂਸਿਵਲੀ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦੀ ਹੈ ਤੇ ਇੱਥੇ ਇਹਨਾਂ ਦੇ ਜਿਹੜੇ ਵੀ ਪੇਸ਼ੈਂਟਸ ਆਉਂਦੇ ਨੇ ਮੈਂਟਲ ਹੈਲਥ ਨੂੰ ਲੈ ਕੇ ਇਹ ਉਹਨਾਂ ਨੂੰ ਐਜੂਕੇਟ ਵੀ ਕਰਦੇ ਨੇ ਐਂਡ ਟ੍ਰੀਟ ਵੀ ਕਰਦੇ ਨੇ। ਤੇ ਸੁਖਪ੍ਰੀਤ ਅਰੋੜਾ ਹੋਣਾ ਜੀ ਇਹ ਬੇਸਿਕਲੀ ਕਹਿ ਲਓ ਕਿ ਕਮਿਊਨਿਟੀ 'ਚ ਐਜ਼ ਅ ਸੋਸ਼ਲ ਵਰਕਰ ਐਕਟਿਵਿਸਟ ਨੇ ਤੇ ਇਹਨਾਂ ਨੇ ਹਿਪਨੋਥੈਰੇਪੀ ਜਿਹੜੀ ਹੈ ਕਿ ਉਹਦੇ ਉੱਤੇ ਅੱਜ ਕੱਲ੍ਹ ਸਟੱਡੀ ਕਰ ਰਹੇ ਨੇ ਐਂਡ ਬਹੁਤ ਇੰਟੈਲੈਕਚੁਅਲ ਪਰਸਨੈਲਿਟੀ ਨੇ ਕਮਿਊਨਿਟੀ ਦੇ ਵਿੱਚ ਐਂਡ ਬਹੁਤ ਈਗਰਲੀ ਮੈਂਟਲ ਹੈਲਥ ਨੂੰ ਇਹ ਸਟੱਡੀ ਕਰ ਰਹੇ ਨੇ ਤੇ ਕਮਿਊਨਿਟੀ ਦੀ ਹੋਰ ਜ਼ਿਆਦਾ ਸੇਵਾ ਕਰਨ ਦੇ ਚਾਹਵਾਨ ਨੇ। ਸੋ ਆਓ ਇਹਨਾਂ ਨਾਲ ਖੁੱਲ੍ਹ ਕੇ ਗੱਲਾਂ ਕਰਦੇ ਨੇ। ਮੈਂ ਪ੍ਰੋਗਰਾਮ ਦੇ ਬਾਰੇ 'ਚ ਤੁਹਾਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇਹ ਪ੍ਰੋਗਰਾਮ ਅਸੀਂ ਬਾਈ ਵੀਕਲੀ ਇਸੇ ਚੈਨਲ 'ਤੇ ਲੈ ਕੇ ਆਇਆ ਕਰਾਂਗੇ ਤੇ ਅੱਗੇ ਜਾ ਕੇ ਅਸੀਂ ਤੁਹਾਡੇ ਨਾਲ ਵੀ ਰੂਬਰੂ ਕਰਾਵਾਂਗੇ ਜੇ ਤੁਹਾਡੀ ਕੋਈ ਕੁਐਸਚਨਸ ਨੇ ਤੁਹਾਡੀ ਮੈਂਟਲ ਹੈਲਥ ਨੂੰ ਲੈ ਕੇ ਜਾਂ ਤੁਹਾਡੇ ਕੋਈ ਪਰਸਨਲ ਸਵਾਲ ਨੇ ਜਿਨ੍ਹਾਂ ਨੂੰ ਤੁਸੀਂ ਡਾਕਟਰ ਸਾਹਿਬ ਨਾਲ ਇਸ ਚੈਨਲ 'ਤੇ ਸ਼ੇਅਰ ਕਰਨਾ ਚਾਹੋ, ਡਿਸਕਸ ਕਰਨਾ ਚਾਹੋ, ਅਸੀਂ ਉਹ ਵੀ ਬਰਾਬਰ ਤੁਹਾਨੂੰ ਇਸ ਦਾ ਮੌਕਾ ਦੇਵਾਂਗੇ। ਤੁਸੀਂ ਵੀ ਇਸ ਪ੍ਰੋਗਰਾਮ 'ਚ ਹਿੱਸਾ ਲੈ ਸਕਦੇ ਹੋ, ਪਾਰਟ ਲੈ ਸਕਦੇ ਹੋ ਐਜ਼ ਆ ਕੁਐਸਚਨ ਆਪਣੇ ਫੋਨ ਦੇ ਜ਼ਰੀਏ ਜਾਂ ਈਮੇਲ ਦੇ ਜ਼ਰੀਏ ਸਾਨੂੰ, ਜਿਹਦਾ ਕਿ ਅਸੀਂ ਅੱਗੇ ਜਾ ਕੇ ਇਹਨਾਂ ਦਾ ਤੁਹਾਨੂੰ ਦੇਵਾਂਗੇ ਕਿ ਕਿਸ ਫੋਨ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਕੀ ਈਮੇਲ ਹੈਗੀ ਹੈ ਜਿੱਥੇ ਤੁਸੀਂ ਆਪਣੀ ਡਿਟੇਲ ਦੇ ਵਿੱਚ ਜਿਹੜੇ ਵੀ ਤੁਹਾਡੇ ਸਵਾਲ ਨੇ ਉਹ ਪੁੱਛ ਸਕਦੇ ਹੋ। ਸੋ ਨਾਓ ਓਵਰ ਟੂ ਡਾਕਟਰ ਸਤਪਾਲ ਗਿਰਗਲਾ। ਸਤਪਾਲ ਜੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਚੈਨਲ ਦੇ ਵਿੱਚ। ਕਿੱਦਾਂ ਦਾ ਫੀਲ ਕਰ ਰਹੇ ਹੋ ਤੁਸੀਂ ਅੱਜ? ਆਈ ਐਮ ਫੀਲਿੰਗ ਫਾਈਨ। ਆਈ ਥਿੰਕ ਓਪਰਚੁਨਿਟੀ ਆਈ ਥਿੰਕ ਇਟਸ ਗ੍ਰੇਟ ਓਪਰਚੁਨਿਟੀ ਕਿ ਆਪਣੀ ਕਮਿਊਨਿਟੀ ਦੇ ਨਾਲ ਬੈਠ ਕੇ ਗੱਲ ਕਰਨਾ। ਆਈ ਥਿੰਕ ਮੈਂਟਲ ਇਲਨੈਸ ਦੇ ਬਾਰੇ 'ਚ actually that's my part of my career for many years. ਤੇ I think mental illness ਦੇ ਬਾਰੇ 'ਚ ਮੈਂ just wanted to tell the audience ਕਿ ਕਾਫੀ prevalent ਹੈਗੀ ਹੈ mental illness। ਅਮਰੀਕਾ 'ਚ ਸੈਂਟਰ ਫॉर ਡਿਜ਼ੀਜ਼ ਕੰਟਰੋਲ ਉਹਨਾਂ ਨੇ ਐਕਚੁਅਲੀ ਦੇਖਿਆ ਸੀਗਾ ਕਿ ਕਿੰਨਾ ਹੈਗਾ ਪ੍ਰੈਵਲੈਂਸ ਆਫ ਵੇਰੀਅਸ ਇਲਨੈਸਿਸ ਤੇ ਡਿਪਰੈਸ਼ਨ ਜਿਹੜਾ ਜਿਹਨੂੰ ਅਸੀਂ ਮੇਜਰ ਡਿਪਰੈਸ਼ਨ ਕਹਿੰਦੇ ਆ ਉਹਦਾ ਐਕਚੁਅਲੀ ਇਨਸੀਡੈਂਸ ਸੀਗਾ 8.4% of the population. So almost 9 people out of 100 are suffering from major depression. ਤੇ ਬਾਕੀ ਬਾਈਪੋਲਰ ਇਲਨੈਸ ਜਿਹੜੀ ਹੁੰਦੀ ਜਿਹਨੂੰ ਅਸੀਂ ਪਹਿਲੇ ਕਹਿੰਦੇ ਹੁੰਦੇ ਸੀਗੇ ਮੈਨਿਕ ਡਿਪਰੈਸਿਵ ਇਲਨੈਸ ਉਹਦਾ ਅਬਾਊਟ 2.8% ਪੋਪੂਲੇਸ਼ਨ ਵਿੱਚ ਐਂਡ ਸਕਿਜ਼ੋਫਰੀਨੀਆ ਲੈਸ ਦੈਨ 1% ਪੋਪੂਲੇਸ਼ਨ 'ਚ ਇਨਸੀਡੈਂਸ ਹੈਗਾ। ਤੇ ਬਾਕੀ ਹੋਰ ਐਂਗਜ਼ਾਇਟੀ ਡਿਸਆਰਡਰਸ ਔਰ ਓਬਵੀਅਸਲੀ ਪੈਨਿਕ ਅਟੈਕਸ ਪੈਨਿਕ ਡਿਸਆਰਡਰ ਇਹ ਸਾਰੀ ਅਗਰ ਦੇਖੀਏ ਤੇ ਆਈ ਥਿੰਕ ਮੇਰੇ ਹਿਸਾਬ ਨਾਲ 1 in 4 or 1 in 5 people in the population they're suffering from some part of illness. And I think sorry to interrupt ਕਰ ਰਹੀ ਹਾਂ ਡਾਕਟਰ ਸਾਹਿਬ, ਮੈਨੂੰ ਲੱਗਦਾ ਹੈ ਕਿ ਕੋਵਿਡ ਤੋਂ ਬਾਅਦ ਆਈ ਥਿੰਕ ਇਹ ਜਿਹੜੀ ਇਸ਼ੂ ਨੇ ਇਦਾਂ ਦੀਆਂ ਪ੍ਰੋਬਲਮਸ ਨੇ ਉਹ ਜ਼ਿਆਦਾ ਲੋਕਾਂ 'ਚ ਦੇਖਣ ਨੂੰ ਮਿਲੀਆਂ ਨੇ। What about this? ਮੇਰੇ ਹਿਸਾਬ ਨਾਲ ਤੇ ਆਈ ਥਿੰਕ incidence has gone up ਕਿਉਂਕਿ ਲੋਕਾਂ ਦੇ ਐਕਚੁਅਲੀ ਕਾਫੀ ਸਟ੍ਰੈਸ ਸੀਗਾ ਡਿਊਰਿੰਗ ਕੋਵਿਡ ਤੇ ਆਈ ਥਿੰਕ ਅਸੀਂ ਅਗਰ ਆਪਣੇ ਆਫਿਸ 'ਚ ਵੀ ਦੇਖੀਏ ਨੰਬਰ ਆਫ ਰੈਫਰਲ ਜਿਹੜੇ ਆ ਰਹੇ ਨੇ ਸਾਡੇ ਕੋਲ ਮਚ ਮੋਰ ਦੈਨ ਬਿਫੋਰ ਕੋਵਿਡ।
या क्योंकि डाटा ये चीज़ शो करता है कि कोविड तो पहला जिमें कि मैंटल स्ट्रैस मैंटल हैल्थ सिकनेस इस तरह ਦੀਆਂ ਜਿਹੜੀਆਂ ਜਿਹੜੇ ਲਾਈਕ कह लो कि गिनती ਸੀਗੀ बहुत घट ਸੀਗੀ एकदम बूस्ट ਹੋਈ है कुछ कह लो कि ज़्यादा टाइम ਲੋਕਾਂ ਨੇ ਘਰਾਂ ਵਿੱਚ ਸਪੈਂਡ ਕੀਤਾ ਰਾਈਟ ਐਂਡ ਉਹਦੇ ਨਾਲ ਉਹਨਾਂ ਦਾ ਜਿਹੜਾ ਸਟ੍ਰੈਸ ਲੈਵਲ ਸੀਗਾ ਕਿਤੇ ਨਾ ਕਿਤੇ ਉਹ ਅੰਦਰ ਹੀ ਰਹਿ ਗਿਆ ਉਹ ਬਾਹਰ ਰਿਲੀਜ਼ ਨਹੀਂ ਹੋਇਆ ਕਿਉਂਕਿ ਆਪਾਂ ਜਦੋਂ ਲੋਕਾਂ ਨੂੰ ਮਿਲਦੇ ਆ ਗੱਲ ਕਰਦੇ ਆ ਰਾਈਟ ਆਪਾਂ ਵਿਚਾਰ ਐਕਸਚੇਂਜ ਕਰਦੇ ਆ ਆਪਾਂ ਆਪਣੀ એનર્ਜੀ ਐਕਸਚੇਂਜ ਕਰਦੇ ਆ ਰਾਈਟ ਸੋ ਲੋਟ ਆਫ ਸਟ੍ਰੈਸ ਗੋਜ਼ ਲੋਟ ਆਫ ਐਂਜ਼ਾਇਟੀ ਇਟ ਵੇਵਡ ਆਊਟ ਰਾਈਟ ਇਟ ਵਾਸ਼ਡ ਆਊਟ ਯੂ ਕੈਨ ਸੇ ਬਟ ਕੋਵਿਡ ਦੇ ਦੌਰਾਨ ਜਦੋਂ ਘਰਾਂ ਦੇ ਵਿੱਚ ਰਹਿ ਕੇ ਉਹਨਾਂ ਦਾ ਲਾਈਕ ਆਈ ਥਿੰਕ ਉਹਦੇ ਨਾਲ ਮੇਨ ਜਿਹੜਾ ਹੈਗਾ ਕਿ ਇੱਕਦਮ ਇਸ ਡਿਜ਼ੀਜ਼ ਦੇ ਵਿੱਚ ਇਹ ਕਹਿ ਲੋ ਕਿ ਡਿਜ਼ੀਜ਼ ਹੀ ਕਹਿ ਸਕਦੇ ਨੂੰ ਇਟਸ ਅ ਡਿਜ਼ੀਜ਼ ਹਾਂਜੀ ਇਟਸ ਅ ਡਿਜ਼ੀਜ਼ ਹਾਂਜੀ ਯਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਸੁਖਪ੍ਰੀਤ ਦੇ ਬਾਰੇ ਯਾ ਮੈਂ ਬਿਲਕੁਲ ਐਗਰੀ ਕਰਦੀ ਹਾਂ ਕਿ ਮੈਂਟਲ ਹੈਲਥ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਕਾਫੀ ਜ਼ਿਆਦਾ ਲੋਕੀ ਸਫਰ ਕਰ ਰਹੇ ਨੇ ਐਂਡ ਅਨਫੋਰਚੂਨੇਟਲੀ ਜਿਵੇਂ ਜਦ ਕੋਈ ਫਿਜ਼ੀਕਲ ਇਲਨੈਸ ਹੁੰਦੀ ਹੈ ਜਾਂ ਬੰਦਾ ਬਿਮਾਰ ਹੁੰਦਾ ਹੈ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਨੂੰ ਖਾਂਸੀ ਆ ਰਹੀ ਹੈ ਜਾਂ ਇਹਨਾਂ ਤੇ ਸੱਟ ਵੱਜੀ ਹੈ ਜਾਂ ਇਹਨਾਂ ਦਾ ਪੇਟ ਦੁਖ ਰਿਹਾ ਤਾਂ ਉਹ ਬਹੁਤ ਸੌਖਾ ਹੁੰਦਾ ਉਹਨੂੰ ਆਈਡੈਂਟੀਫਾਈ ਕਰਨਾ ਤੇ ਉਹਦੇ ਲਈ ਜਾ ਕੇ ਉਹਨਾਂ ਲਈ ਦਵਾਈਆਂ ਲੱਭਣੀਆਂ ਜਾਂ ਡਾਕਟਰ ਨੂੰ ਦਿਖਾਣਾ ਇਮੀਡੀਏਟਲੀ ਅਸੀਂ ਰਿਕੋਗਨਾਈਜ਼ ਕਰ ਲੈਂਦੇ ਹਾਂ ਪਰ ਜਦ ਮੈਂਟਲ ਹੈਲਥ ਦੀ ਗੱਲ ਆਉਂਦੀ ਹੈ ਸਪੈਸ਼ਲੀ ਅਸੀਂ ਸੋਚਦੇ ਹਾਂ ਯੂ نو ਕਿ ਇੱਦਾਂ ਹੀ ਤਬੀਅਤ ਖਰਾਬ ਹੋਣੀ ਹੈ ਜਾਂ ਅਸੀਂ ਹੋਰ ਉਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹਾਂ ਕਿ ਚਲੋ ਟੀਵੀ ਦਿਖਾ ਦਿਓ ਜਾਂ ਕਿਤੇ ਘੁਮਾਉਣ ਲੈ ਜਾਂਦੇ ਹਾਂ ਪਰ ਉਸ ਚੀਜ਼ ਨੂੰ ਅਸੀਂ ਕਲੀਅਰਲੀ ਅੰਡਰਸਟੈਂਡ ਕਰਨਾ ਉਹਦੇ ਕੋਈ ਡਾਇਰੈਕਟ ਸਿੰਪਟਮਸ ਨਹੀਂ ਹੈਗੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਹਾਂ ਇੱਦਾਂ ਹੋ ਰਹੇ ਨੇ ਸੋ ਉਹਦੇ ਵਿੱਚ ਆਈ ਥਿੰਕ ਇੱਕ ਐਕਸਪਰਟ ਡਾਕਟਰ ਦਾ ਹੋਣਾ ਤੁਹਾਨੂੰ ਉਸ ਚੀਜ਼ ਤੱਕ ਪਹੁੰਚਣਾ ਉਹਦੇ 'ਚ ਥੋੜਾ ਟਾਈਮ ਲੱਗ ਜਾਂਦਾ ਬਿਲਕੁਲ ਐਗਜ਼ੈਕਟਲੀ ਇਹ ਚੀਜ਼ ਬਿਲਕੁਲ ਸੁਖਪ੍ਰੀਤ ਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿਉਂਕਿ ਜਿਹੜੀਆਂ ਮੈਂਟਲ ਸਟ੍ਰੈਸ ਜਾਂ ਮੈਂਟਲ ਹੈਲਥ ਆ ਰਾਈਟ ਇਹਦੇ ਨਹੀਂ ਇਹ ਡਾਇਗਨੋਜ਼ ਹੋ ਸਕਦਾ ਲਾਈਕ ਜਿਵੇਂ ਆਪਾਂ ਘਰ 'ਚ ਬੈਠੇ ਆ ਕੋਈ ਬੰਦਾ ਸੈਡ ਬੈਠਾ ਆਪਾਂ ਕਹਿੰਦੇ ਆ ਕਿ ਚਲੋ ਅੱਜ ਇਹਦਾ ਮੂਡ ਆਫ ਹੈ ਜਾਂ ਸਮਥਿੰਗ ਲਾਈਕ ਦੈਟ ਰਾਈਟ ਸੋ ਮੇਬੀ ਇਹਨੂੰ ਥੋੜਾ ਜਿਹਾ ਐਂਟਰਟੇਨਮੈਂਟ ਹੋ ਜਾਏਗਾ ਫਨ ਹੋ ਜਾਏਗਾ ਦੈਨ ਹੀ ਔਰ ਸ਼ੀ ਵਿਲ ਬੀ ਫਾਈਨ ਬਟ ਐਕਚੁਅਲੀ ਕਈ ਵਾਰੀ ਤੁਸੀਂ ਕਿਹਾ ਨਾ ਵੀ ਫੈਮਿਲੀ 'ਚ ਨਹੀਂ ਪਤਾ ਲੱਗਦਾ ਹੈਗਾ ਮੈਂ ਕਹਿੰਦੀ ਹਾਂ ਕਿ ਆਪਣੇ ਆਪ ਨੂੰ ਵੀ ਨਹੀਂ ਪਤਾ ਲੱਗਦਾ ਕਿ ਓ ਮਾਈ ਗॉड ਆਈ ਐਮ ਇਨ ਦੈਟ ਸਟਿਗਮਾ ਮੈਨੂੰ ਆਪਣੇ ਆਪ ਨੂੰ ਵੀ ਨਹੀਂ ਪਤਾ ਲੱਗਦਾ ਕਿ ਆਈ ਐਮ ਗੋਇੰਗ ਥਰੂ ਅ ਮੈਂਟਲ ਇਲਨੈਸ ਬਿਲਕੁਲ ਯਾ ਰਾਈਟ ਆਈ ਐਗਰੀ ਵਿਦ ਯੂ ਯਾ ਸੋ ਡਾਕਟਰ ਸਾਹਿਬ ਉਹ ਕੀ ਸਿੰਪਟਮ ਨੇ ਲਾਈਕ ਫਰਸਟ ਜਿਹੜੇ ਕਿ ਇਹ ਸ਼ੋ ਕਰਦੇ ਹੈ ਕਿ ਇਹ ਮੈਂਟਲ ਸਿਕਨੈਸ ਹੈ ਐਂਡ ਇਹ ਉਸ ਲੈਵਲ ਤੋਂ ਥੋੜੀ ਉੱਪਰ ਆ ਗਈ ਹੈ ਜਿਹਦੇ ਵਿੱਚ ਕਿ ਐਂਟਰਟੇਨਮੈਂਟ ਐਂਡ ਫਨ ਵਿਲ ਗੋਣਾ ਟੂ ਰਿਲੀਜ਼ ਦਿਸ ਰਾਈਟ ਉਹ ਕਿਹੜੀ ਸਟੇਜ ਹੋ ਜਾਂਦੀ ਹੈ ਤੇ ਆਈ ਥਿੰਕ ਅਗਰ ਅਸੀਂ ਡਿਪਰੈਸ਼ਨ ਦਾ ਐਗਜ਼ਾਮਪਲ ਲਈਏ ਯੂ نو ਤੁਸੀਂ ਕਹਿ ਰਹੇ ਸੀਗੇ ਕਿ ਵੀ ਆਲ ਫੀਲ ਡਿਪਰੈਸਡ ਫਰਮ ਟਾਈਮ ਟੂ ਟਾਈਮ ਬਿਕਾਜ਼ ਆਫ situation in our life but there is a difference between normal sadness which everybody experiences versus clinical depression so when you have clinical depression ਉਹਦੇ ਵਿੱਚ actually ਕਈ ਹੋਰ symptoms ਹੁੰਦੇ ਨੇ bodily symptoms even though blood test and x-ray ਵਗੈਰਾ doesn't show anything but I think body will tell you ਕਿ lack of sleep you know either you sleep too much ਜਾਂ ਤੁਹਾਨੂੰ ਨੀਂਦ ਨਹੀਂ ਆਉਂਦੀ ਦੋਨਾਂ ਕੇਸਾਂ ਦੇ ਵਿੱਚ ਹੀ ਹਾਂਜੀ ਜਾਂ you know appetite you know suppression mostly I think I see in depression ਕਿ you know ਭੁੱਖ ਨਹੀਂ ਲੱਗਦੀ you know so some people will even lose weight and then there is lack of concentration some can gain and some can gain but I think mostly if you look at the true severe clinical depression weight loss is seen actually you know because there is no lack of pleasure you know to see you don't enjoy anything you know food also doesn't taste good yes then there is lack of ability to concentrate and focus you know like even watching a television program actually you don't know what you're watching you know I think because mind is somewhere else you know preoccupied right and then there are other factors like lack of energy fatigue a lot of people actually ਸਾਡੀ ਕਮਿਊਨਿਟੀਜ਼ ਐਕਚੁਅਲੀ ਨਾ ਇਟਸ ਵੈਰੀ ਹਾਰਡ ਟੂ ਡਾਇਗਨੋਸ ਡਿਪਰੈਸ਼ਨ ਬਿਕੋਜ਼ ਲੋਕੀ ਉਹਨੂੰ ਐਕਸਪਲੇਨ ਨਹੀਂ ਕਰ ਸਕਦੇ ਕਿ ਕੀ ਹੈਗਾ ਉਹਨੂੰ ਕਿ ਹਾਊ ਦੇ ਫੀਲਿੰਗ ਤੇ ਉਹ ਕਈ ਵਾਰੀ ਹੁੰਦਾ ਕਿ ਫਿਜ਼ੀਕਲ ਸਿੰਪਟਮਸ ਹੁੰਦੇ ਨੇ ਕਿ ਮੈਨੂੰ ਬੋਡੀ ਏਕਸ ਹੋ ਰਹੀਆਂ ਨੇ ਯੂ ਨੋ ਲਾਈਕ ਅੱਛਾ ਨਹੀਂ ਲੱਗਦਾ ਕੁਛ ਯੂ ਨੋ ਔਰ ਹੈਡੇਕ ਹੋ ਰਹੀ ਹੈ ਯੂ ਨੋ ਸੋ ਲੋਟ ਆਫ ਫਿਜ਼ੀਕਲ ਸਿੰਪਟਮਸ ਯੈਸ ਡਾਕਟਰ ਸਾਹਿਬ ਸੌਰੀ ਟੂ ਇੰਟਰਰਪਟ ਯੂ ਬਟ ਹਾਂ ਇਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ
ਸਾਡੀ ਕਹਿ ਲਓ ਕਿ ਮੈਂ ਮੇਨ ਆਪਣੀ ਏਜ ਤੱਕ ਦੀ ਗੱਲ ਕਰ ਰਹੀ ਹਾਂ, ਨਾਟ ਦਾ ਯੰਗਸਟਰਸ। ਸਾਡੀ ਏਜ ਦੇ ਵਿੱਚ ਲਾਈਕ ਆਪਾਂ ਨੂੰ ਉਸ ਤਰ੍ਹਾਂ ਦਾ ਐਜੂਕੇਟ ਹੀ ਨਹੀਂ ਕੀਤਾ ਹੁੰਦਾ ਕਿ ਡਿਪਰੈਸ਼ਨ ਨਾਂ ਦੀ ਕੋਈ ਚੀਜ਼ ਹੈਗੀ ਹੈ, ਰਾਈਟ? ਲਾਈਕ ਮੈਂ ਜਦੋਂ ਦੀ ਪੈਦਾ ਹੋਈ ਆ ਤਾਂ ਆਈ ਨੈਵਰ ਹਰਡ ਦਿਸ, ਮੈਨੂੰ ਕਿਸੇ ਨੇ ਨਹੀਂ ਸਿਖਾਇਆ ਬਚਪਨ ਦੇ ਵਿੱਚ ਕਿ ਡਿਪਰੈਸ਼ਨ ਵੀ ਤਾਂ ਦੀ ਕੋਈ ਚੀਜ਼ ਹੁੰਦੀ ਆ। ਸੋ ਦੈਟਸ ਵਾਈ ਮੇਨਲੀ ਆਪਣੀ ਏਜ ਦੇ ਵਿੱਚ ਆ ਕੇ ਆਪਾਂ ਇਹ ਨਹੀਂ ਡਾਇਗਨੋਸ ਕਰ ਸਕਦੇ ਕਿ ਵੀ ਆਰ ਗੋਇੰਗ ਥਰੂ ਅ ਮੈਂਟਲ ਸਟ੍ਰੈਸ। ਬਟ ਜਿਹੜੇ ਅੱਜ ਦੀ ਜਨਰੇਸ਼ਨ ਹੈ, ਦੇ ਨੋ ਇਟ, ਦੇ ਆਲਰੇਡੀ more aware and ਉਹਨਾਂ ਨੂੰ ਅੱਛੀ ਤਰ੍ਹਾਂ ਐਜੂਕੇਟ ਕੀਤਾ ਜਾਂਦਾ ਕਿ this can happen, right? So this is I think ਥੋੜਾ ਐਜੂਕੇਸ਼ਨ ਦਾ ਵੀ ਹੈਗਾ। And ਤੁਸੀਂ ਬਿਲਕੁਲ ਠੀਕ ਕਿਹਾ। I think because ਮੇਰੇ ਆਫਿਸ ਵਿੱਚ ਜਿਹੜੇ referrals ਨੇ mostly they're young people actually I'm seeing in their early 20s, and they're very they're willing to accept help, right? So I think there's a change in the attitude. Yes. Yeah. ਤੁਸੀਂ ਕੀ ਕਹਿਣਾ ਚਾਹੋਗੇ ਸੁਖਪ੍ਰੀਤ ਦੇ ਵਿੱਚ? ਕਿਉਂਕਿ ਜਦੋਂ ਆਪਾਂ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ ਤਾਂ ਸਮ ਟਾਈਮ ਜਿਹੜੇ ਕਹਿ ਲਓ ਕਿ ਗਰੋਨ ਅਪਸ ਨੇ, ਲਾਈਕ ਆਪਣੀ ਏਜ ਦੇ ਨੇ ਜਿਹੜੇ, ਉਹ ਸਮ ਟਾਈਮ ਇਹਨੂੰ ਕਹਿ ਦਿੰਦੇ ਆ ਕਿ ਲਾਈਕ ਬੜਾ ਅਜੀਬ ਜਿਹਾ ਵਰਡ ਆ, ਕਹਿਣਾ ਨਹੀਂ ਚਾਹੁੰਦੀ ਬਟ ਪਾਗਲਪਨ ਜਾਂ ਕੁਝ ਏਦਾਂ ਦਾ ਵਰਡ ਯੂਜ਼ ਕਰਦੇ ਨੇ। ਕੀ ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ ਕਿ ਜਿਹੜੀ ਮੈਂਟਲ ਹੈਲਥਨੈਸ ਹੈ, ਇਫ ਦਿਸ ਕਹਿ ਸਕਦੇ ਆ ਉਹਨੂੰ ਕਿ they are in that stage? I think ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਦੀ ਜਿਹੜੀ ਮੋਸਟ ਇੰਪੋਰਟੈਂਟ ਕੀ ਹੈਗੀ ਹੈ, that is knowledge and education। ਤੇ ਡੈਫੀਨਿਟਲੀ ਆਪਾਂ ਕੁਝ ਪੁਰਾਣੀਆਂ ਚੀਜ਼ਾਂ ਪਰ ਲੈ ਕੇ ਆ ਰਹੇ ਹਾਂ ਜਿੱਥੇ ਅਸੀਂ ਸਟਿਲ ਉਹ ਸਟਿਗਮਾ ਦੇ ਨਾਲ ਅੱਜ ਵੀ ਉੱਦਾਂ ਹੀ ਨਹੀਂ ਉਹਨੂੰ ਛੱਡ ਸਕ ਰਹੇ। ਪਰ ਅੱਜ ਦੀ ਡੇਟ ਵਿੱਚ ਆਈ ਥਿੰਕ ਈਵਨ ਜੇ ਆਪਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਵੀ ਦੇਖੀਏ ਜਾਂ ਆਪਾਂ ਇੱਥੇ ਵੀ ਕੈਨੇਡਾ ਦੇ ਵਿੱਚ ਦੇਖੀਏ ਤਾਂ ਲੋਕੀ ਇਸ ਪ੍ਰੋਬਲਮ ਨੂੰ ਰਿਕਗਨਾਈਜ਼ ਕਰ ਰਹੇ ਨੇ ਕਿ ਠੀਕ ਹੈ ਟਾਈਮ ਟੂ ਟਾਈਮ ਸਾਡੀ ਜ਼ਿੰਦਗੀ 'ਚ ਕਦੇ ਸਟ੍ਰੈਸ ਇੰਨਾ ਵੱਧ ਜਾਂਦਾ ਜਾਂ ਇਮੋਸ਼ਨਲੀ ਅਸੀਂ ਇੰਨਾ ਜ਼ਿਆਦਾ ਭਰ ਜਾਂਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਇੱਕ ਪ੍ਰੋਪਰਲੀ ਵੈਂਟ ਆਊਟ ਨਹੀਂ ਕਰ ਸਕਦੇ ਜਾਂ ਉਸ ਚੀਜ਼ ਨੂੰ ਅਸੀਂ ਇਮੋਸ਼ਨ ਨੂੰ ਰਿਲੀਜ਼ ਨਹੀਂ ਕਰ ਸਕਦੇ। ਤੇ ਉਹਦੇ ਕਰਕੇ ਉਹ ਜਿਹੜਾ ਹੈਗਾ ਸਾਡੀ ਜਿਹੜੀ ਇਮੋਸ਼ਨ ਸਪਰੈਸ ਹੋ ਜਾਂਦੀਆਂ, ਉਹਨਾਂ ਨੂੰ ਵੇ ਆਊਟ ਨਹੀਂ ਮਿਲਦਾ ਤਾਂ ਉਹ ਅੰਦਰ ਰਹਿ ਕੇ ਉਹ ਡੈਫੀਨਿਟਲੀ ਕਿਤੇ ਨਾ ਕਿਤੇ ਤੋਂ ਪ੍ਰੈਸ਼ਰ ਕ੍ਰੀਏਟ ਕਰਦੀਆਂ। ਸੋ ਉਹ ਜਾਂ ਤਾਂ ਸਟ੍ਰੈਸ ਦੇ ਫਾਰਮ 'ਚ ਬਾਹਰ ਆ ਸਕਦਾ, ਡਿਪਰੈਸ਼ਨ ਦੇ ਫਾਰਮ 'ਚ, ਐਂਜ਼ਾਈਟੀ ਜਾਂ ਹੋਰ ਜਿਹੜੇ ਮੈਂਟਲ ਡਿਸਆਰਡਰਸ ਨੇ ਉਹਨਾਂ ਦੇ ਰਾਹੀਂ ਉਹ ਸ਼ੋ ਅਪ ਹੋ ਸਕਦਾ। ਯਾ ਦੈਟ ਇਜ਼ ਵਟ ਆਈ ਐਮ ਸੇਇੰਗ ਕਿ ਲੈਕ ਆਫ ਐਜੂਕੇਸ਼ਨ ਐਂਡ ਨੌਲੇਜ, ਕਿ ਹਲੇ ਵੀ ਲੋਕ ਡਰਦੇ ਨੇ ਸਾਈਕੈਟ੍ਰਿਸਟ ਕੋਲ ਜਾਣ ਨੂੰ ਔਰ ਇਹਨੂੰ ਲਾਈਕ ਹੋਰ ਟਰਮਸ ਦੇ ਨਾਲ ਕੰਪੇਅਰ ਕੀਤਾ ਜਾਂਦਾ। ਬਟ ਟੂ ਡਾਕਟਰ ਸਾਹਿਬ's point ਕਿ ਦੇਖੋ ਨਵੀਂ ਜਿਹੜੀ ਜਨਰੇਸ਼ਨ ਹੈਗੀ ਹੈ ਉਹ ਜ਼ਿਆਦਾ ਓਪਨ ਹੈਗੀ ਤੇ ਆਈ ਥਿੰਕ ਕਿ ਜਿਹੜੇ ਆਪਣੀ ਏਜ ਵੀ ਹੈਗੇ ਨੇ ਜਾਂ ਸਾਨੂੰ ਵੀ ਆਲਸੋ ਨੀਡ ਟੂ ਗੈਟ ਓਪਨ ਕਿ ਇਟਸ ਓਕੇ ਕਿ ਮਨ ਹੈ, ਰਾਈਟ? ਜਿਵੇਂ ਸਰੀਰ ਨੂੰ ਤਕਲੀਫ ਹੋ ਸਕਦੀ ਹੈ ਉਹਦਾ ਮਨ ਨੂੰ ਵੀ ਤਕਲੀਫ ਹੋ ਸਕਦੀ ਹੈ, ਉਸ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਲਾਈਕ ਜਿਵੇਂ ਸਰੀਰ ਨੂੰ ਅਟੈਂਸ਼ਨ ਦੀ ਲੋੜ ਹੈ ਉਵੇਂ ਕਿਸੇ ਵੇਲੇ ਮਨ ਨੂੰ ਵੀ ਅਟੈਂਸ਼ਨ ਦੀ ਲੋੜ ਹੋ ਸਕਦੀ ਹੈ। ਮਾੜੀ ਗੱਲ ਉੱਥੋਂ ਹੁੰਦੀ ਹੈ ਜਦੋਂ ਅਸੀਂ ਉਹ ਚੀਜ਼ ਨੂੰ ਅਸੈਪਟ ਨਹੀਂ ਕਰਦੇ ਤੇ ਅਸੀਂ ਹੈਲਪ ਲੈਣ ਤੋਂ ਗੁਰੇਜ਼ ਕਰਦੇ ਹਾਂ, ਰਾਈਟ? ਬਿਲਕੁਲ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਚਲੋ ਇੱਧਰ ਉੱਧਰ ਗੱਲ ਕਰਕੇ ਵੀ ਸ਼ਾਇਦ ਠੀਕ ਹੋ ਜਾਏਗਾ, ਪਰ ਕਿਸੇ ਵੇਲੇ ਜੇ ਸਾਨੂੰ ਐਕਸਪਰਟਿਜ਼ ਦੀ ਲੋੜ ਹੈਗੀ ਹੈ ਤਾਂ ਉਸ ਵੇਲੇ ਐਕਸਪਰਟ ਹੀ ਕੋਈ ਕੰਮ ਆ ਸਕਦਾ ਵੀ ਆਮ ਬੰਦਾ ਸਾਡੇ ਆਲੇ ਦੁਆਲੇ ਇੰਨਾ ਐਜੂਕੇਟਿਡ ਜਾਂ ਨੌਲੇਜੇਬਲ ਨਹੀਂ ਹੈਗਾ, ਨਹੀਂ ਹੁੰਦਾ। ਸਾਨੂੰ ਜੋ ਕੰਮ ਡਾਕਟਰ ਦਾ ਹੈ ਉਹ ਡਾਕਟਰ ਨਹੀਂ ਕਰਨਾ ਹੈ, ਰਾਈਟ? 100%। I think ਤੁਸੀਂ ਟੱਚ ਕੀਤਾ ਸੀਗਾ ਸਟਿਗਮਾ ਮੈਂਟਲ ਇਲਨੈਸ ਦਾ। ਹਾਂਜੀ। I think ਮੇਰੇ ਹਿਸਾਬ ਨਾਲ ਤੇ ਹਾਲੇ ਵੀ ਐਕਚੁਅਲੀ although I know that society accept ਕਰਦੀ ਹੈ, ਕਈ ਕੈਂਪੇਨਸ ਵਗੈਰਾ ਹੁੰਦੇ ਨੇ, but I think overall ਹਾਲੇ ਵੀ ਕਾਫੀ ਸਟਿਗਮਾ ਹੈਗਾ ਮੈਂਟਲ ਇਲਨੈਸ ਦੇ ਬਾਰੇ 'ਚ। ਤੇ ਐਕਚੁਅਲੀ what is stigma, ਉਹਦਾ ਕੀ ਮਤਲਬ ਕੀ ਹੈਗਾ? I think simple term ਵਿੱਚ explain ਕਰਨਾ ਹੋਵੇ ਤੇ I think it's negative attitude, belief and behavior towards people with mental illness. Okay. And I think stigma happens actually in the families, in the communities, as well as nationally. Okay. I think you're right actually, ਹਾਲੇ ਵੀ ਕਈ ਲੋਕੀ ਹਸਪੀਟਲ ਨਹੀਂ ਜਾਣਾ ਪਸੰਦ ਕਰਦੇ ਐਕਚੁਅਲੀ, ਕਿਉਂਕਿ ਉੱਥੇ ਕਾਫੀ ਲੋਕ ਆਉਂਦੇ ਨੇ ਤੇ they don't want to be seen there, so they prefer coming to our private office ਕਿਉਂਕਿ ਉੱਥੇ ਉਹਨਾਂ ਨੂੰ ਪਤਾ ਕਿ they can be anonymous, ਕੋਈ ਉਹਨਾਂ ਨੂੰ ਦੇਖੇਗਾ ਨਹੀਂ। I think they actually even want to avoid be seen in a psychiatrist's office, even now I think we're talking about 2023, ਇਹ ਹਾਲੇ attitude ਹੈਗਾ। ਤੇ
ਉਹਦੇ ਨਾਲ ਕੀ ਹੋ ਸਕਦਾ ਐਕਚੁਅਲੀ ਸਟਿਗਮਾ ਦੇ ਨਾਲ ਇਟ ਕੈਨ ਲੀਡ ਟੂ ਕਿ ਜਿਹੜਾ ਜਿਹਨੂੰ ਇਲਨੈਸ ਹੁੰਦੀ ਹੈ ਉਹ ਐਕਚੁਅਲੀ ਹੈਲਪ ਨਹੀਂ ਲਏਗਾ it will prevent I think maybe it'll get better. I think they will do other kinds of treatments hoping that the illness will go away. But जिन्नी I think chronic या prolong हो जाती illness ਉਹਦਾ treatment मुश्किल हो जाता actually. Okay. To find a proper treatment, medication or other treatments, it becomes very difficult. We all know that actually. I think ਤੁਸੀਂ ਕਿਸੇ mental health professional ਪੁੱਛ ਲਓ ਜਿੰਨੀ chronic illness ਹੋਏਗੀ it takes a lot longer to treat. Okay? Exactly. So I think timely help is very important. ਤੇ ਉਹਦੇ ਨਾਲ ਕੀ ਹੋ ਸਕਦਾ stigma ਦੇ ਨਾਲ ਉਹਦਾ impact ਕੀ ਹੈਗਾ it can lead to suffering on part of the person if he's suffering from depression or schizophrenia or bipolar illness. They're suffering within themselves. They're not seeking help because of the stigma, and it also affects the families. If they're actually living in a household, it affects everybody in the household. If one person is ill, I think it affects everybody. Exactly. So that's the impact of the illness on the family. Right. The reasons ki hai ne actually, I think we all probably talk about it. Ki stigma the reasons ki hai ne. It's the lack of understanding. I think tusi point out kita siga ki education is very important. ਹਾਂਜੀ ਬਿਲਕੁਲ So people still do not understand ki mental illness ki hai I think we were talking about mere patient, they were saying they believe that there is an evil eye and somebody has the evil eye on the family and hale bhi believe karte hain. I think people who are educated, they still believe that. Yes. And kai bari ye bhi dekhde ne ki jinnu illness ਹੈਗੀ ਆ ਉਹਦਾ ਕੋਈ character flaw ਹੈਗਾ ਜਾਂ weakness ਹੈਗੀ ਹੈ. Oh. So they'll say pull up your socks and everything will be okay. It's just a weakness. You're just behaving like this. You can actually change this behavior without realizing that it is not in his control. His or her control. And ਉਹਦੇ ਨਾਲ ਫਿਰ stereotype ਵੀ ਹੋ ਜਾਂਦੇ ਨੇ actually ਕਿ these are the people mental illness. They have these kind of drawbacks or flaws. ਕਈ ਵਾਰੀ actually media also portrays ਕਿ ਜਿਹੜੇ ਵੀ violent incidents ਹੁੰਦੇ ਨੇ they actually blame it on the mental illness. Yes. But that's not true. ਮੇਰੇ ਹਿਸਾਬ ਨਾਲ I think some patients they may it may lead to violence and all, but majority are not actually mentally ill people who are doing it. But they get a bad name actually, that the person something must be wrong with him. ਡਾਕਟਰ ਵੀ ਜਿਹੜਾ ਤੁਸੀਂ ਸਟਿਗਮਾ ਸਟ੍ਰੈਸ ਮੈਂਟਲ ਹੈਲਨੈਸ ਆਇਆ ਕਿ ਇਹਦੇ ਵਿੱਚ ਕੋਈ ਇੱਕ ਰੀਜ਼ਨ ਫੇਲਿਅਰ ਵੀ ਹੁੰਦਾ ਲਾਈਕ ਦਿਸ ਇਜ਼ ਲਾਈਕ ਮਾਈ ਪਰਸਨਲ opinion and my personal experience as well कि ਜਦੋਂ ਕੋਈ ਬੰਦਾ failure ਚ ਚਲਾ ਜਾਂਦਾ maybe ਕਿਸੇ ਰਿਲੇਸ਼ਨਸ਼ਿਪ ਚ failure ਹੋ ਗਿਆ ਜਾਂ career ਚ ਹੋ ਗਿਆ ਜਾਂ even ਕਹਿ ਲਓ ਕਿ ਪੜ੍ਹਾਈ ਐਜੂਕੇਸ਼ਨ ਦੇ ਵਿੱਚ ਕੋਈ ਸਾਲ ਵੇਸਟ ਹੋ ਗਿਆ ਸਮਥਿੰਗ ਆਈ ਥਿੰਕ that is also one of the major cause to get in this mental stress and all that. ਹਾਂਜੀ ਬਿਲਕੁਲ absolutely. Failures are the main I think ਮੈਂ ਉਹਦੇ ਚ I like to take this question ਕਿ ਜਿਹੜਾ ਵੀ failure ਹੈਗਾ ਬੇਸਿਕਲੀ ਕੀ ਹੈਗਾ ਕਿ ਉਹ ਇੱਕ ਟ੍ਰਿਗਰ ਹੋ ਸਕਦਾ ਠੀਕ ਹੈ ਨਾ ਉਹ ਕਿਉਂਕਿ ਉਸ ਟਾਈਮ ਤੇ ਜੋ ਸਾਡਾ ਮਨ ਜੋ ਚਾਹੁੰਦਾ ਸੀਗਾ ਜਾਂ ਜੋ ਸਾਡੀ ਉਮੀਦ ਸੀ ਉਹ ਪੂਰੀ ਨਹੀਂ ਹੋਈ ਠੀਕ ਹੈ ਨਾ ਸੋ ਉਹਦੇ ਨਾਲ ਉਹ ਟ੍ਰਿਗਰ ਹੋ ਸਕਦਾ ਪਰ ਉਸ ਟ੍ਰਿਗਰ ਦੇ ਪਿੱਛੇ ਹੋਰ ਵੀ ਬੜੇ ਸਾਰੇ ਰੀਜ਼ਨਸ ਹੋਣਗੇ ਉਹ ਫਸਟ ਟਾਈਮ ਨਹੀਂ ਹੋਏਗਾ ਪਰ ਉਸ ਵੇਲੇ ਕਿਉਂਕਿ ਉਹ ਟ੍ਰਿਗਰ ਹੋ ਗਿਆ ਤਾਂ ਉਹਨੇ ਲੈਟਸ ਸੇ ਉਹਦੇ ਨਾਲ ਲੈਟਸ ਸੇ ਫॉर ਐਗਜ਼ਾਮਪਲ ਪ੍ਰੋਮੋਸ਼ਨ ਚਾਹੀਦੀ ਸੀ ਕਿ ਨਹੀਂ ਮਿਲੀ ਜਾਂ ਲੈਟਸ ਸੇ ਕਿਸੇ ਦੇ ਨਾਲ ਕੋਈ ਪਲਾਨ ਸੀਗਾ ਲਾਈਫ ਪਲਾਨ ਸੀਗਾ ਨਹੀਂ ਡਿਡਨਟ ਟਰਨ ਆਊਟ ਜਾਂ let's say there could be so many other things ki car lana si ya galat time pe wrong financial decisions ho sakde anything but end of the day oh sadi emotions nu sade jara ek sadi hope sigi oh hope uthe despair ch convert hogi ta ode naal jara hega ਅਸੀਂ ਆਪਣਾ ਮਨ ਢੈਲਾ ਕਰ ਲੈਨੇ ਆ ਕਿਉਂਕਿ ਢੈਂਦੀ ਕਲਾ ਚ ਆ ਜਾਂਦਾ ਮਨ and that can lead to depression. Yeah, I think very true actually. ਅਸੀਂ I think psychiatry ਚ ਇੱਕ ਸੀਗਾ ਕੋਈ ਆਥਰ ਨੇ ਡਿਵਾਈਸ ਕੀਤਾ ਸੀ ਲਾਈਫ ਇਵੈਂਟ ਹਾਂਜੀ I think death of husband or wife was the highest number, say 100.
ਆਰਬਿਟਰੀ ਫਿਗਰ ਹੈਗੀ ਆ ਤੇ ਬਾਕੀ ਉਸ ਤੋਂ ਥੱਲੇ ਐਕਚੁਅਲੀ ਲਾਈਕ ਡਿਵੋਰਸ, losing job, not receiving promotion, failure, all those actually are given some score actually, So yeah, that was my another next question ki death can also be 100%. I think that काफी जिवे तुसी कह रहे हो, yes, very high up, it's like काफी high and it makes sense क्योंकि ਅਸੀਂ ਕਿਸੇ ਨਾਲ ਜਦ ਇਮੋਸ਼ਨਲੀ ਇੰਨੇ ਅਟੈਚਡ ਹਾਂ, ਹੁਣ ਅਸੀਂ ਉਸ ਪਰਸਨ ਨੂੰ ਦੇਖ ਨਹੀਂ ਸਕਦੇ, ਮਿਲ ਨਹੀਂ ਸਕਦੇ, ਉਹਦੇ ਨਾਲ जो साढ़े सुख दुख जुड़े से वो सारा I guess it can be a very very big trigger. Yeah, and I think that could be one of the factors कि क्यों during the pandemic people actually were more depressed, because of the losses they suffered, plus social isolation, all those things actually were the factors. Yes, and I think Dr. Sabus to alawa even jo si roj TV te dekh rahe sige, exactly. Yes, losses. This is I wanted to sorry because we were at the home and we were feeling so healthy and so good and we were enjoying everything, but ਜਦੋਂ TV on ਕਰ ਲੈਂਦਾ ਸੀ, ਨੇ ਲੱਗਦਾ ਸੀ ਬਸ ਹੁਣ ਤੇ ਸਾਨੂੰ ਹੀ ਹੋਇਆ। ਅਸੀਂ ਇਹਨੂੰ ਮੰਨੀਏ ਜਾਂ ਨਾ ਮੰਨੀਏ, ਬਟ ਸਾਡਾ ਮਾਈਂਡ ਜੋ ਵੀ ਇਨਫੋਰਮੇਸ਼ਨ ਨੂੰ ਗ੍ਰੈਬ ਕਰਦਾ ਹੈ ਉਹਦਾ ਸਾਡੀ ਸਾਈਕੀ ਤੇ ਅਸਰ ਤਾਂ ਹੈ ਹੀ ਬਹੁਤ ਪੈਂਦਾ। Sure, I agree with you. Yes. ਬਾਕੀ ਥੋੜਾ ਸਟਿਗਮਾ ਦੇ ਬਾਰੇ ਹੋਰ ਗੱਲ ਕਰ ਸਕਦੇ ਹਾਂ? ਹਾਂਜੀ ਜ਼ਰੂਰ ਕਰ ਸਕਦੇ ਹਾਂ। ਮੈਂ ਜਿਹੜਾ ਆਪਣੇ ਵਿਊਅਰਸ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਈ ਨੋ ਡਾਕਟਰ ਸਾਹਿਬ ਥੋੜ੍ਹੀਆਂ ਭਾਰੀ ਭਰਕਮ ਕਹਿ ਲਓ ਕਿ ਵਰਡ ਚੂਜ਼ ਕਰ ਰਹੇ ਨੇ, ਬਟ ਦਿਸ ਇਜ਼ ਜਸਟ ਅ ਇੰਟਰੋਡਕਸ਼ਨ ਵਟ ਵੀ ਹੈਵ ਪਲਾਨਡ ਫॉर ਯੂ ਇਨ ਦ ਨੈਕਸਟ ਫਿਊ ਕਪਲ ਆਫ ਐਪੀਸੋਡਸ। ਅਸੀਂ ਇੱਕ ਵਰਡ ਨੂੰ ਚੱਕ ਕੇ ਇਹਨੂੰ ਉਹਦੇ ਉੱਤੇ ਐਪੀਸੋਡ ਬਣਾਉਣਾ ਹੈ ਔਰ ਉਹਨੂੰ ਕਾਫੀ ਐਲੈਬੋਰੇਟ ਕਰਕੇ ਤੁਹਾਨੂੰ ਸਾਰਿਆਂ ਨੂੰ ਉਹ ਚੀਜ਼ ਦੀ ਸਮਝ ਆਏਗੀ। ਇਸ ਜਸਟ ਕਿਉਂਕਿ ਅੱਜ ਇੱਕ ਕਹਿ ਲਓ ਕਿ ਖਾਸ ਮੁਲਾਕਾਤ ਹੀ ਹੈਗੀ ਹੈ ਇਹਨਾਂ ਦੇ ਨਾਲ, ਸੋ ਦੈਟਸ ਵਾਈ ਤੁਸੀਂ ਇਹ ਨਾ ਕਹਿਣਾ ਕਿ ਡਾਕਟਰ ਸਾਹਿਬ ਬੜੀਆਂ ਮੋਟੀਆਂ ਵਰਡ ਯੂਜ਼ ਕਰ ਰਹੇ ਨੇ ਜਿਹੜੇ ਕਿ ਇਹਨਾਂ ਦੀ ਡਿਕਸ਼ਨਰੀ 'ਚ ਹੀ ਹੈਗੇ ਨੇ, ਆਪਾਂ ਕਦੇ ਸੁਣੇ ਵੀ ਨਹੀਂ। ਜਿਵੇਂ ਬਾਈਪੋਲਰ ਇਹਨਾਂ ਨੇ ਕਿਹਾ ਸੀ ਰਾਈਟ, ਮੈਂ ਤੇ ਭੁੱਲ ਵੀ ਗਈ ਹਾਂ ਕਿ ਕਿਹੜੇ ਵਰਡ ਯੂਜ਼ ਕੀਤੇ ਸੀ। ਸੋ ਡੋਂਟ ਵਰੀ ਅਬਾਊਟ दैट, we will explain word to word whatever we are discussing here. So thank you, take Ravi. it easy. I think ਤੁਸੀਂ actually explain ਕਰ ਦਿਓਗੇ, ਅਗਰ ਮੈਂ ਨਹੀਂ explain ਕਰ ਸਕਿਆ ਤੇ ਸਟਿਗਮਾ ਦੇ ਐਕਚੁਅਲੀ ਹੋਰ ਰੀਜ਼ਨਸ ਕੀ ਹੈਗੇ ਨੇ ਮੇਰੇ ਹਿਸਾਬ ਨਾਲ। ਆਈ ਥਿੰਕ ਸਿੰਸ ਆਈਵ ਸਪੈਂਟ ਆਲ ਮਾਈ ਲਾਈਫ ਮੈਂਟਲ ਇਲਨੈਸ ਟ੍ਰੀਟ ਕਰਨ ਵਿੱਚ, ਬਾਕੀ ਇਲਨੈਸ ਜਿਹੜੀ ਹੈਗੀਆਂ ਨੇ ਜਿਵੇਂ ਕਾਰਡੀਅਕ ਇਲਨੈਸ ਹੋ ਗਈ ਜਾਂ ਕੈਂਸਰ ਹੋ ਗਿਆ, ਉਹਦੇ ਕਾਫੀ ਐਕਚੁਅਲੀ ਕੈਂਪੇਨਸ ਹੁੰਦੇ ਨੇ, ਫੰਡਿੰਗ ਬਹੁਤ ਮਿਲਦੀ ਹੈ ਐਕਚੁਅਲੀ। ਮੈਂਟਲ ਹੈਲਥ ਇਜ਼ ਐਕਚੁਅਲੀ ਨਿਗਲੈਕਟਡ in my opinion, ਹਾਲੇ ਵੀ ਰਿਸੋਰਸਿਸ ਬੜੇ ਘੱਟ ਨੇ, ਤੇ I think that leads to people go untreated क्योंकि resources नहीं available. The number of psychiatrists, if you look at in the community, are much less than what we need, and people will be retiring, and I think there'll be nobody to replace them. I think the problem will become worse. Funding नहीं हैगी for the mental health services. Funding डॉक्टर साहब इस करके नहीं हैगे कि लोकी ਇਹਨੂੰ डिजीज ਮੰਨਦੇ ਹੀ ਨਹੀਂ ਹੈਗੇ। ਲੋਕੀ ਕਹਿੰਦੇ ਨੇ ਕਿ ਇਹ ਕੁਝ ਹੈ ਹੀ ਨਹੀਂ ਜਿਹਦੇ ਕਰਕੇ ਕਿ ਫੰਡ ਰੇਜ਼ ਕੀਤਾ ਜਾਵੇ, ਰਾਈਟ? ਸੋ ਆਈ ਥਿੰਕ ਦਾ ਮੇਨ ਪੁਆਇੰਟ ਫਿਰ ਉੱਥੇ ਆ ਕੇ ਖੜਾ ਹੋ ਜਾਂਦਾ ਹੈ ਕਿ ਸਾਨੂੰ ਐਜੂਕੇਟ ਕਰਨ ਦੀ ਨੌਲੇਜ ਜ਼ਰੂਰਤ ਹੈ, ਸਾਨੂੰ ਉਹਨਾਂ ਨੂੰ ਨੌਲੇਜ ਦੇਣ ਦੀ ਜ਼ਰੂਰਤ ਹੈ ਕਿ this is mental health and we have to stand against it and we have to take advice and we have to take proper treatment ਜਿੱਦਾਂ ਕਿ ਆਪਾਂ ਕਿਸੇ ਹੋਰ ਡਿਜ਼ੀਜ਼ ਦਾ ਲੈਂਦੇ ਆ। Yeah, because ਮੇਰੇ ਹਿਸਾਬ ਨਾਲ ਕੀ ਜਿਹੜੀ ਇਲਨੈਸ ਹੈਗੀ ਆ, it doesn't end there, the personal suffering of the person. ਉਹਦੇ actually there is a lot of shame and guilt ਉਹਨੂੰ actually ਹੁੰਦਾ, and that leads to isolation. And these people actually will also avoid applying for any job. They actually become more isolated and kalle ho jande ne actually, because nobody is there to help them. And I think even in the household mere ek do patients hain ne, ek ਬਜ਼ੁਰਗ ਨੇ ਉਹਨਾਂ ਦੇ ਐਕਚੁਅਲੀ ਮੁੰਡਾ ਹੀ ਸਫਰ ਫਰਮ ਸਕਿਜ਼ੋਫਰੀਨੀਆ, ਉਹ ਆਪਣੇ ਕਮਰੇ 'ਚ ਉੱਪਰ ਬੈਠਾ ਰਹਿੰਦਾ ਐਕਚੁਅਲੀ, ਕੋਈ ਘਰ ਵੀ ਆਉਂਦਾ ਤੇ ਹੀ ਨੈਵਰ ਐਕਚੁਅਲੀ ਮਿੰਗਲਸ ਵਿਦ ਐਨੀਬਡੀ, ਹੀ ਜਸਟ ਲੀਡਿੰਗ ਹਿਜ਼ ਆਈਸੋਲੇਟਡ ਲਾਈਫ। And I think that's very sad. I mean, he's a young person and he's not actually fulfilling his life because of this illness. Yeah, ਇਹ ਜਿਹੜੀ ਅੱਜ ਕੱਲ ਕਹਿ ਲੋ ਕਿ ਪਹਿਲਾਂ ਜੁਆਇੰਟ ਫੈਮਲੀਜ਼ ਹੁੰਦੀਆਂ ਸੀ, ਇੱਕ ਦੂਸਰੇ ਨਾਲ ਮਿਲਦੇ ਵਰਤਦੇ ਸੀ, ਗੱਲਾਂ ਬਾਤਾਂ ਹੁੰਦੀਆਂ ਸੀ, ਵਿਚਾਰ ਵਟਾਂਦਰੇ ਹੁੰਦੇ ਸੀ, ਹਨਾ, ਕਿਸੇ ਤੋਂ ਸਲਾਹ ਲਈ ਜਾਂਦੀ ਸੀ। ਹੁਣ ਜਿਵੇਂ ਕਹਿ ਲੋ ਕਿ single families we are no more living in joint families, right? And sometime ਆਪਾਂ ਕਹਿ ਲੋ ਕਿ
ਡਿਸਕਸ ਵੀ ਨਹੀਂ ਕਰਦੇ, ਆਪਣੇ ਇਵਨ ਘਰ ਦੇ ਵਿੱਚ ਵੀ ਨਹੀਂ ਡਿਸਕਸ ਕਰਦੇ। ਸਾਡੇ ਬੱਚੇ ਦੇ ਆਰ ਲਾਈਕ ਉਹਨਾਂ ਦੇ ਵੀ ਲਾਈਕ ਕਹ ਲਓ ਕਿ ਇੱਕ ਖਾਸ ਸਕੂਲ ਲੈਵਲ ਤੱਕ ਤਾਂ ਚਲੇ ਜਾਂਦੇ ਨੇ, ਜਦੋਂ ਯੂਨੀਵਰਸਿਟੀ ਵਗੈਰਾ ਚਲੇ ਜਾਂਦੇ ਨੇ they hardly discuss their issues. I'm true, I'm agree you ਤਾਂ ਤੁਹਾਡੇ ਵੀ ਬੱਚੇ ਨੇ ਯੂਨੀਵਰਸਿਟੀ ਜਾਂਦੇ ਨੇ, ਮੇਰਾ ਵੀ ਜਾਂਦਾ ਰਾਈਟ, ਜਦੋਂ 11ਵੀਂ 12 ਲਾਈਕ ਗ੍ਰੇਡ 11 12 ਤੱਕ ਹੁੰਦੇ ਨੇ ਇਟਸ ਓਕੇ, they discuss everything, ਸਕੂਲ 'ਚ ਹੋਇਆ ਉੱਥੇ ਹੋਇਆ ਇੰਜ ਹੋਇਆ ਬਟ ਜਦੋਂ ਹੀ ਉਹ ਬਿਲਕੁਲ ਯੂਨੀਵਰਸਿਟੀ ਚਲੇ ਗਏ ਉਹ ਜਸਟ ਬਸ ਥੋੜਾ ਉਹਨਾਂ ਨਾਲ ਰਿਲੇਸ਼ਨਸ਼ਿਪ ਹੈ ਜਿਹੜਾ ਆਪਣਾ ਉਹ ਥੋੜਾ ਨੀਚੇ ਚਲਾ ਜਾਂਦਾ, ਬਹੁਤ ਘਟ ਜਾਂਦਾ ਜਾਂ ਜਨਰਲੀ ਇਹ ਚੀਜ਼ ਦੇਖਣ ਚਾਹੀਏ ਰਾਈਟ। ਸੋ ਆਈ ਥਿੰਕ ਫੈਮਲੀਆਂ ਵੀ ਜਿਹੜੀਆਂ ਹੋਈ ਜਾਂਦੀਆਂ ਨੇ, ਨਿਊਕਲੀਅਰ ਫੈਮਲੀਆਂ ਹੋਈ ਜਾਂਦੀਆਂ ਨੇ ਤੇ ਬੱਚੇ ਵੀ ਥੋੜੀ ਦੇਰ ਬਾਅਦ ਕਹਿ ਲਓ ਕਿ ਆਪਣੀ ਫੈਮਲੀ ਸ਼ੁਰੂ ਕਰ ਲੈਂਦੇ ਨੇ, ਅੱਗੇ ਲਿਵ ਇਨ ਚ ਚੱਲ ਜਾਂਦੇ ਨੇ, ਪੇਰੈਂਟਸ ਪਿੱਛੇ ਇਕੱਲੇ ਰਹਿ ਜਾਂਦੇ ਨੇ। ਦੈਟ ਇਜ਼ ਆਲਸੋ ਅ ਰੀਜ਼ਨ ਕਿ ਜਿਹੜਾ ਇਹ ਮੈਂਟਲ ਹੈਲਥ ਸਟ੍ਰੈਸ ਆ ਇਹ ਡੇ ਬਾਈ ਡੇ ਇਹ ਜ਼ਿਆਦਾ ਹੁੰਦਾ ਜਾ ਰਿਹਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਸੁਖਪ੍ਰੀਤ? ਆਈ ਥਿੰਕ ਮੈਂ ਐਗਰੀ ਕਰਦੀ ਹਾਂ, ਸਿਰਫ ਇਹਦੇ 'ਚ ਹੈਗਾ ਕਿਉਂਕਿ ਕਿੱਥੇ ਸਾਨੂੰ ਕੋਈ ਚੀਜ਼ ਬੋਦਰ ਕਰੀਏ ਇਹ ਅਸੀਂ ਹੀ ਜਾਣ ਸਕਦੇ ਹਾਂ। ਸੋ ਯੂ ਨੋ ਇਟਸ ਵੈਰੀ ਡਿਫਿਕਲਟ ਕਿ ਕੋਈ ਮੇਰੇ ਅੰਦਰ ਜਾ ਕੇ ਸੋਚ ਸਕੇ ਕਿ ਮੇਰੇ ਮਨ 'ਚ ਕੀ ਚੱਲ ਰਿਹਾ, ਮੈਨੂੰ ਕੁਝ ਬੋਦਰ ਕਰ ਰਿਹਾ। ਸੋ ਦਿਸ ਇਜ਼ ਅ ਪਰਸਨਲ ਰਿਸਪੌਂਸਿਬਿਲਿਟੀ। ਕਿਉਂਕਿ ਫॉर ਐਗਜ਼ਾਮਪਲ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਟ੍ਰੀਟ ਕਰਦੇ ਉਹ ਤੁਹਾਡੇ ਆਲੇ ਦੁਆਲੇ ਤੇ 4 ਬੰਦਿਆਂ ਨੂੰ ਵੀ ਇਫੈਕਟ ਕਰਦਾ ਹੈ। ਤੇ ਇਸ ਲਈ ਸਿਰਫ ਬਿਕਾਜ਼ ਆਈ ਨੋ ਫੈਮਿਲੀ ਇਜ਼ ਵੈਰੀ ਇੰਪੋਰਟੈਂਟ, ਪਰ ਫੈਮਿਲੀ 'ਚ ਹਰ ਬੰਦੇ ਨੂੰ ਆਪਣੀ ਮੈਂਟਲ ਹੈਲਥ ਦੀ ਰਿਸਪੌਂਸਿਬਿਲਿਟੀ ਆਪ ਲੈਣੀ ਪਏਗੀ, ਉਹ ਵੀ ਬਹੁਤ ਇੰਪੋਰਟੈਂਟ ਹੈ। ਕਿਉਂਕਿ ਸਿਰਫ ਉਹਨਾਂ ਨੂੰ ਹੀ ਪਤਾ ਹੈ ਜਾਂ ਕਈ ਵਾਰੀ ਪਤਾ ਵੀ ਹੁੰਦਾ ਪਰ ਅਸੀਂ ਹੈਲਪ ਨਹੀਂ ਲੈਣ ਲਈ ਤਿਆਰ ਕਿ ਠੀਕ ਹੈ ਦੈਟਸ ਫਾਈਨ ਯੂ ਨੋ। ਸਪੈਸ਼ਲੀ ਆਪਣੀ ਕਮਿਊਨਿਟੀ ਇੱਦਾਂ ਹੈਗੀ ਇਟਸ ਵੈਰੀ ਮੇਲ ਡੋਮੀਨੇਟਡ ਕਹਿ ਲਓ ਕਿ ਯੂ ਨੋ ਕਿ ਜੇ ਕੋਈ ਗੁੱਸਾ ਕਰ ਰਿਹਾ ਤਾਂ ਸਮ ਪੀਪਲ ਲਾਈਕ ਯੂ ਨੋ ਦੇ ਵਿਲ ਜਸਟ ਕੁਆਇਟਲੀ ਕਿ ਠੀਕ ਹੈ ਇਹਨਾਂ ਦਾ ਇੱਦਾਂ ਸੁਭਾਅ ਹੈਗਾ, ਬਟ ਜੇ ਉਹ ਸੁਭਾਅ ਹੈਗਾ ਦੈਨ ਦੇयर ਇਜ਼ ਸਮਥਿੰਗ ਬਿਹਾਈਂਡ ਇਟ ਰਾਈਟ। ਜਾਂ ਜੇ ਬਹੁਤ ਜ਼ਿਆਦਾ ਚਿੜਚਿੜਾਪਨ ਹੈ ਜਾਂ ਕੁਝ ਵੀ ਹੈਗਾ ਦੇयर ਹੈਜ਼ ਟੂ ਬੀ ਸਮਥਿੰਗ ਬਿਹਾਈਂਡ ਇਟ। ਜੇ ਅਸੀਂ ਉਹਨੂੰ ਰਿਜ਼ੋਲਵ ਨਹੀਂ ਕਰਦੇ ਤਾਂ ਉਹ ਸਾਰਾ ਪਰਿਵਾਰ ਉਸ ਚੀਜ਼ ਨਾਲ ਸਫਰ ਕਰਦਾ ਹੈ। ਜਾਂ ਬੱਚਿਆਂ ਦੀ ਅਸੀਂ ਇੱਕ ਨਾਰਮਲ ਅਪਬ੍ਰਿੰਗਿੰਗ ਦੇ ਵਿੱਚ ਸਾਨੂੰ ਉੱਥੇ issues ਆ ਸਕਦਾ ਹੈ ਜਿਹਦੇ ਇਫੈਕਟ ਲੇਟਰ ਇਨ ਦਾ ਲਾਈਫ ਵੀ ਦੇਖਣ ਨੂੰ ਮਿਲਦਾ। ਸਮ ਟਾਈਮ ਇਹ ਵੀ ਚੀਜ਼ ਦੇਖਣ ਨੂੰ ਮਿਲੇ ਡਾਕਟਰ ਸਾਹਿਬ ਕਿ ਲੇਟਰ ਬੱਚੇ ਉੱਠ ਕੇ ਗੱਲ ਕਹਿਣ ਲੱਗ ਜਾਂਦੇ ਨੇ ਰਾਈਟ ਕਿ ਤੁਸੀਂ ਆਪਸ 'ਚ ਹੀ ਸਾਰਾ ਦਿਨ ਏਦਾਂ ਲੜਦੇ ਰਹਿੰਦੇ ਹੋ ਤੁਸੀਂ obviously they just take they're very perceptive right, they don't know what's going on between them but they just ਉਹਨੂੰ ਆਪਣੇ ਆਪ ਤੇ ਲਾ ਲੈਂਦੇ ਨੇ ਰਾਈਟ। yeah and I think मैं एक्चुअली दोबारा यू नो उस पॉइंट में दोबारा ले आना चाहता कि एजुकेशन इज़ वेरी इंपॉर्टेंट एक्चुअली यू नो प्रॉपर यू नो प्रमोट एक्यूरेट यू नो अंडरस्टैंडिंग यू नो विद पब्लिक कैंपेन्स इज़ वेरी इंपॉर्टेंट एक्चुअली नो जिवें बाकी इलनेसिस वास्ते हैगा यू नो मीडिया रिप्रेजेंटेशन इज़ वेरी इंपॉर्टेंट एंड आई थिंक टुडे दिस इज़ व्हाट वी आर डूइंग यू नो एंड exactly so I think that will lead to you know access and support for mental health services. And I think you know unless we all work together to eliminate this stigma, I think I don't think that I can depend on the governments to do that actually, you know. I think the community has to do it themselves, you know, because why we want to millions of people are suffering from mental illness, why we want them to lead an isolated life, you know. They should become a part of the society. And I think ਹੋਰ ਵੀ ਕਈ ਸਟੱਡੀਜ਼ ਹੈਗੀਆਂ ਨੇ, ਵੀਲ ਟਾਕ ਅਬਾਊਟ ਇਟ ਇਨ ਲੇਟਰ ਐਪੀਸੋਡਸ, ਜਿਹਦੇ ਕਿੰਨੇ ਬਿਲੀਅਨਸ ਆਫ ਡਾਲਰਸ ਐਕਚੁਅਲੀ ਪ੍ਰੋਡਕਟਿਵਿਟੀ ਇਜ਼ ਲੋਸਟ because of illness, mental illness, you know, because people are either they're not working, they cannot focus, they cannot concentrate on, then the obviously productivity kitho aayegi. Hanji, even if they're working at a job, their productivity, you know, we call it presenteeism, you know, but they're not actually there fully, you know, they're not able to be productive. So it's actually a lot of money is lost by not treating mental illness. Right. I feel that, you know. And I think ਇਹਦੇ ਨਾਲ ਹੀ because ਕਈ ਵਾਰੀ ਘਰ ਦੇ ਹਾਲਾਤ ਵੀ ਇਹੋ ਜਿਹੇ ਹੁੰਦੇ ਆ ਕਿ ਇਨ ਸਪਾਈਟ ਆਫ ਦਾ ਵੀ ਨੋ ਕਿ ਸਾਨੂੰ ਥੋੜਾ ਟਾਈਮ ਆਫ ਚਾਹੀਦਾ ਹੈ, ਪਰ ਜਿਹੜੇ ਰੈਕਰਿੰਗ ਬਿਲਸ ਨੇ ਤੇ ਉਹ ਸਾਰਾ ਕੁਝ ਕਈ ਵਾਰੀ ਚਾਹੁੰਦੇ ਹੋਏ ਵੀ ਕਿ ਸਾਨੂੰ ਥੋੜੀ ਜਿਹੀ ਬ੍ਰੇਕ ਮਿਲ ਜਾਏ ਤਾਂ ਅਸੀਂ ਬੈਟਰ ਹੋ ਜਾਈਏ, ਪਰ ਉਹਦੇ ਕਰਕੇ ਵੀ ਅਸੀਂ ਉਹ ਬ੍ਰੇਕ ਲੈਣੀ ਥੋੜੀ ਜਿਹੀ ਸਾਨੂੰ ਬਿਕਾਜ਼ ਜੇ ਅਸੀਂ ਫਾਈਨੈਂਸ਼ੀਅਲੀ ਪਲਾਨ ਨਹੀਂ ਹੈਗੇ ਉਹ ਵੀ ਜਿਹੜੀ ਚੀਜ਼ ਹੈਗੀ ਹੈ ਐਡ ਅਪ ਕਰ ਜਾਂਦੀ ਹੈ। ਆਈ ਪਰਸਨਲੀ think that is मैं recently actually you know
I think pandemic ਕਿੰਨੀ ਦੇਰ ਲਾਸਟ ਕੀਤਾ ਤੇ almost 3 years I mean you know ਤੇ I think ਲੋਕੀ ਘਰ ਬੈਠ ਕੇ ਕੰਮ ਕਰਨ ਦੇ ਬੜੇ used to ਹੋ ਗਏ ਸੀਗੇ you know ਤੇ ਮੈਨੂੰ ਹੁਣ ਕਈ ਰਿਕੁਐਸਟ ਆ ਰਹੀਆਂ ਨੇ ਕਿ you know ਨੋਟ ਦੇ ਦਿਓ ਲੈਟਰ ਦੇ ਦਿਓ ਆਪਣੇ EMPLOYER ਵਾਸਤੇ ਕਿ ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ ਕੰਮ ਤੇ you know because ਹੁਣ ਦੇ ਰਿਕੁਐਸਟਿੰਗ ਕਿ 2-3 ਦਿਨ ਤੁਸੀਂ ਆਫਿਸ ਆਓ so they want a letter ਕਿ ਮੈਨੂੰ ਬਹੁਤ ਐਂਜ਼ਾਈਟੀ ਹੁੰਦੀ ਹੈ ਕੰਮ ਤੇ ਜਾਣ ਵਾਸਤੇ you know so I think it's become almost a normal actually routine या क्योंकि वो 3 साल तो एक्चुअल हो गए हैं घर बैठ के एंड लेजीनेस या थोड़ा जा आ जाता है एंड देन they feel comfortable to work in their pajamas so now it's hard to bring back to the desk on their desk and so I can understand अच्छा डॉक्टर साहब ऐ दसो कि from your experience ਤੁਸੀਂ ਇਹ ਦੱਸੋ ਕਿ ਇਹ ਜਿਹੜਾ mental stress ਹੈ ਇਹਦੇ ਵਿੱਚ like थोड़ा ਜਿਹਾ ਹੈਗਾ ਬਾਈਪਾਸ ਨਹੀਂ ਹੈਗਾ ਕਰਨਾ ਕਿ ਫੀਮੇਲ ਜ਼ਿਆਦਾ ਇਫੈਕਟਡ ਨੇ ਜਾਂ ਮੇਲਸ ਤੁਹਾਡੇ ਆਪਣੇ ਪਰਸਨਲ ਐਕਸਪੀਰੀਅੰਸ ਦੱਸੋ ਜਿਹੜੇ ਕਿ ਤੁਹਾਡੇ ਵਾਕ-ਇਨਸ ਹੁੰਦੀਆਂ ਨੇ ਉਹ ਤੋਂ ਤੁਸੀਂ ਕੀ ਜੱਜ ਕਰਦੇ ਹੋ ਕਿ ਫੀਮੇਲ ਜ਼ਿਆਦਾ ਸਫਰ ਕਰ ਰਹੀਆਂ ਨੇ ਜਾਂ ਮੇਲ ਜਿਹੜੀ ਮੇਜਰ ਮੈਂਟਲ ਇਲਨੈਸ ਹੈਗੀ ਆ ਜਿਵੇਂ ਸਕਿਜ਼ੋਫਰੀਨੀਆ ਜਾਂ ਬਾਈਪੋਲਰ ਤੁਸੀਂ ਕਹਿੰਦੇ ਸੀ ਬੜਾ ਅਜੀਬ ਜਿਹਾ ਵਰਡ ਹੈ ਮੈਨਿਕ ਡਿਪਰੈਸ਼ਨ ਯੂ ਨੋ ਜਾਂ ਡਿਪਰੈਸ਼ਨ ਜਿਹੜੀਆਂ ਇਹ ਇਲਨੈਸਿਸ ਹੈਗੀਆਂ ਨੇ ਆਈ ਥਿੰਕ ਇਨਸੀਡੈਂਸ ਇਜ਼ ਆਲਮੋਸਟ ਸਿਮਿਲਰ maybe slightly you know female thodi zyada actually no but if I look at my own meri apni practice jehdi hegi hai the number of patients who are female is much higher than males. Wow. So one reason could be that you know maybe females are more willing to accept help and maybe they are also dealing with more stress compared to men and but I think I find that number of female patients are a lot more than male actually in my own practice but I think major mental illness actually incidence koi zyada farak nahi hai male female but acceptance is more I think females actually will accept the help male patients sometimes will feel shy they'll say that it's not being manly enough you know like they don't want to cry in front of anybody you know manhood I think it's not seen as you know something you know one man should do Sukhpreet ਤੁਸੀਂ ਕੀ ਕਹਿਣਾ ਚਾਹੋਗੇ ਯੂ ਆਰ ਆਲਸੋ ਸੋਸ਼ਲ ਐਕਟਿਵਿਸਟ ਤੁਹਾਡੇ ਕੋਲ ਵੀ ਮਿਲਣ ਆਉਂਦੇ ਹੋਣਗੇ ਤਾਂ ਕਿੱਦਾਂ ਦੇ ਲਾਈਕ ਲੇਡੀਜ਼ ਜ਼ਿਆਦਾ ਆਉਂਦੀਆਂ ਨੇ ਹੈਲਪ ਲਈ ਡੈਫੀਨਿਟਲੀ ਆਈ ਗੈਸ ਮੈਂ ਡਾਕਟਰ ਸਾਹਿਬ ਨਾਲ ਇੱਥੇ ਐਗਰੀ ਕਰਦੀ ਹਾਂ ਵੀ ਇੱਕ ਤਾਂ ਵੂਮਨ ਆਰ ਡੀਲਿੰਗ ਵਿਦ ਲੋਟ ਮੋਰ ਕਿਉਂਕਿ ਉਹ ਜਿਵੇਂ ਕਹਿ ਲਓ ਆਪਣੀ the way we are you know men is more dealing with the outside women are more dealing with the inside ਕਿ ਜੇ ਜੌਬ ਵੀ ਕਰ ਰਹੀਆਂ ਸਟਿਲ ਉਹ ਬੱਚਿਆਂ ਨੂੰ ਘਰ ਨੂੰ ਜਾਂ ਬਾਕੀ ਚੀਜ਼ਾਂ ਜਾਂ ਜੇ ਈਵਨ ਤੁਸੀਂ ਘਰ ਹੀ ਹੈਗੇ ਹੋ ਸਮਟਾਈਮ that can also be very depressing ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਡੈਫੀਨਿਟਲੀ ਜ਼ਿਆਦਾ ਓਪਨ ਨੇ ਟੂ ਟੇਕ ਦਾ ਹੈਲਪ ਕਿਉਂਕਿ you know ਕਿ it's okay plus ਜੇ ਮੈਂ ਠੀਕ ਹੋਵਾਂਗੀ they are more like ਜਿਵੇਂ ਆਪਾਂ ਇੱਕ ਧੁਰਾ ਕਹਿ ਸਕਦੇ ਹਾਂ right they are the excel ਵੀ ਜੇ excel ਤਾਂ ਘਰ ਦਾ ਠੀਕ ਚਾਹੀਦਾ right ਚਾਹੀਦਾ so definitely I think ਉਹ ਵੀ ਉਸ responsibility ਨੂੰ ਜਦ ਸਮਝਦੇ ਆ then you know ਕਿ ਵੀ ਮੇਰਾ ਠੀਕ ਹੋਣਾ ਜ਼ਰੂਰੀ ਹੈ ਤਾਂ ਇਹ ਸਾਰਾ ਸਰਕਲ ਵੀ ਠੀਕ ਚੱਲੇਗਾ I think that's very true ਜੇ ਉਹ ਆਪ ਸਮਾਈਲ ਕਰਕੇ ਕੁਕਿੰਗ ਕਰੇਗੀ ਤਾਂ ਨੈਚੁਰਲੀ ਬਾਕੀਆਂ ਨੂੰ ਵੀ ਇੱਕ ਟੇਸਟੀ ਫੂਡ ਮਿਲ ਸਕੇਗਾ ਤੇ ਜੇ और depression cooking करेगी तो no one will gonna enjoy that food very true right plus of course you know ਤੁਸੀਂ emotionally ਆਪਣੇ ਬੱਚਿਆਂ ਨੂੰ ਪਿਆਰ ਦੇਣਾ ਚਾਹੁੰਦੇ ਹੋ you know ਸਾਰੇ but ਤੁਹਾਡੇ ਚ ਆਪਣੇ ਚ ਪਿਆਰ ਹੋਏਗਾ ਤਾਂ ਤੁਸੀਂ ਆਪ ਉਸ ਪੋਜੀਸ਼ਨ ਚ ਹੋਗੇ ਤਾਂ depleted ਹੋ ਤਾਂ ਤੁਸੀਂ ਹੋਰਾਂ ਨੂੰ fulfill ਨਹੀਂ ਕਰ ਸਕਦੇ yes exactly that's very true yeah ਇਹਦੇ ਨਾਲ ਹੀ ਮਿਲਦਾ ਜੁਲਦਾ ਕੁਐਸਚਨ ਡਾਕਟਰ ਸਾਹਿਬ ਇਦਾਂ ਹੈਗਾ ਕਿ ਏਜ ਵੀ ਫੈਕਟਰ ਵੀ ਹੁੰਦਾ ਇਹਦੇ ਵਿੱਚ ਕਿ ਸਪੈਸ਼ਲੀ ਇਸ ਏਜ ਦੇ ਵਿੱਚ ਲਾਈਕ ਕਹਿ ਲਓ ਕਿ ਨਾਰਮਲ ਨਾਲੋਂ ਜ਼ਿਆਦਾ ਬੰਦੇ ਨੇ ਜਿਹੜੇ ਜਾਂ ਲੇਡੀਜ਼ ਨੇ ਉਹਨਾਂ ਨੂੰ ਡਿਪਰੈਸ਼ਨ ਹੁੰਦਾ ਲਾਈਕ ਟੀਨੇਜਰਸ ਮੇਬੀ ਆਈ ਨੋ ਟੀਨੇਜਰਸ ਦੇ ਆਪਣੇ ਸਟ੍ਰੈਸ ਲੈਵਲ ਹੋਣਗੇ ਆਪਣੀਆਂ ਡਿਫਿਕਲਟੀਜ਼ ਹੋਣਗੀਆਂ ਜਿਨ੍ਹਾਂ ਨਾਲ ਕੋਪ ਅਪ ਕਰਨਾ ਚਾਹੁੰਦੇ ਆ ਬਟ ਜਨਰਲੀ ਕੋਈ ਏਜ ਹੈਗੀ ਹੈ ਜਿਹਦੇ ਵਿੱਚ ਕਿ ਤੁਸੀਂ ਦੇਖਿਆ ਕਿ ਜ਼ਿਆਦਾ ਮੈਂਟਲ ਹੈਲਥ ਸਟ੍ਰੈਸ ਆਉਂਦਾ ਆ I think females ਦੀ ਅਗਰ ਗੱਲ ਕਰੀਏ ਤੇ you know I find hormonal changes can make a difference ਇੱਕ ਤੇ during postpartum period you know after the birth of the child
women are more at risk to develop psychiatric illness. ਤੇ ਇੱਕ ਜਦੋਂ ਉਹਨਾਂ ਨੂੰ menopause ਹੁੰਦਾ, I think at that age also we find that there is higher incidence of psychiatric illnesses. बाकी men actually there is no ਅਸੀਂ ਕੁਝ ਦੇਖਿਆ ਨਹੀਂ ਹੈ ਕਿ particular age group actually will see a higher incidence, but I think depends on elderly people actually suffer from depression more, depending on actually how their life has been actually, when they look back at their life, do they feel that I've done everything I could, or there is a regret, ਤੇ ਉਹਦੇ ਕਰਕੇ ਵੀ ਕਈ ਵਾਰੀ ਹੁੰਦੀ ਹੈ illness, sometime maybe doctor ਤੁਸੀਂ ਵੀ social media ਤੇ news ਸੁਣਿਆ ਹੋਵੇਗਾ ਕਿ after delivery kay lady she wants to kill her newborn baby. She wants to hurt her that newborn baby. Right. Is that just I think maybe those situations we'll call them as postpartum psychosis. Yeah, this is that is again a symptom of depression, right? This is what you earlier psychosis, said. This is also it's a very serious. I mean, I think luckily we don't see too many women go through that. I think postnatal ਜਿਹੜਾ depression ਹੁੰਦਾ ਉਹ ਕਾਫੀ common ਹੁੰਦਾ, maybe hormone change ਕਰਕੇ ਨਾ 50-60% of women will go for few days, postnatal blues ਉਹਨੂੰ ਅਸੀਂ ਕਹਿੰਦੇ ਆ, ਤੇ ਜਿਹੜਾ postpartum psychosis ਹੈਗਾ ਉਹ ਇੰਨਾ common ਨਹੀਂ ਹੁੰਦਾ, but I think if it is there, I think hospitalization sometimes is needed actually for that. Oh, okay. So time ਦੇ ਨਾਲ ਉਹ ਚਲਾ ਜਾਂਦਾ ਹਾਂਜੀ, it can be treated, it can be treated with medication ਜਾਂ ਹੋਰ treatments ਹੈਗੇ ਨੇ ਉਹਦੇ ਨਾ. ਤੁਸੀਂ ਕੀ ਕਹੋਗੇ ਸੁਖਪ੍ਰੀਤ? age Actually, मेरा इत्थे question है डॉक्टर साहब तो rather than answering that. Sure. Okay. So my question is कि let's say डॉक्टर साहब कि for example ਆਪਾਂ ਜਿੱਦਾਂ ਇਦਾਂ ਦੀ ਗੱਲ ਕਰ ਰਹੇ ਹਾਂ, ਕੋਈ ਬੰਦਾ treatment ਨਹੀਂ ਲੈਂਦਾ, ਠੀਕ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੈ, and because ਬੜੇ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਇਹ ਕਹਿ ਲਓ ਕਿ they are not even aware. So what happens then? Like, does it heal by itself over the time, or you think it can magically heal, or you think they will just continue to stay in that state? I think depend करता है कि cause की हैगा illness दा, I think if it is a situational cause related to some life event, maybe with time we still recommend maybe psychotherapy, talk therapy, like please go and talk to somebody, and you may find answers to your problems, like how to deal with this issue. But ਜਿਹੜੀ serious mental illness हैगी है ਉਹ ਇਗਨੋਰ ਕਰਨ ਦੇ ਨਾਲ they don't go away actually. it's a chemical imbalance ਹੁੰਦਾ. I think by ignoring it and hoping कि चली जाएगी, very rarely it happens actually. So they need treatment with somebody who truly is ill, they need the help. I agree. I think कुछ हो जो to answer your question रविंदर, ਮੈਨੂੰ लगता है कि especially ਜਿਹੜੇ empty nesters ਹੁੰਦੇ ਨੇ, I don't know, maybe that could be another time ਜਦੋਂ ਕਿ ਬੰਦਾ emotionally ਵੀ ਤੁਸੀਂ ਥੋੜਾ ਜਿਹਾ ਡਿਫਰੈਂਟਲੀ ਸਫਰ ਕਰਦੇ ਹੋ, ਤੇ ਦੂਸਰਾ ਆਈ ਥਿੰਕ ਈਵਨ ਜਦ ਸਾਡੇ ਬੱਚੇ ਜਿਨ੍ਹਾਂ ਦੇ ਨਾਲ ਸਾਡੀ ਸਾਰੀ ਛੋਟੇ ਹੁੰਦੇ ਲਾਈਫ ਜੁੜੀ ਹੁੰਦੀ when they get to that teenagehood and they start to identify themselves differently, I guess mothers ਲਈ ਉਹ ਵੀ ਥੋੜਾ ਜਿਹਾ ਮੈਨੂੰ ਲੱਗਦਾ ਕਿ ਟਾਈਮ ਹੁੰਦਾ ਹੈ when you are like ਕਿ you want to hold on to your children, but ਉਹਨਾਂ ਨੂੰ ਆਪਣੀ ਆਜ਼ਾਦੀ ਪਸੰਦ ਹੈ, privacy, and I guess from their perspective maybe they want to identify with themselves and ਆਪਣੀ life ਨੂੰ explore ਕਰਨਾ ਚਾਹੁੰਦੇ ਨੇ, learn new stuff. And same with retirement actually. I think yes, and unless you've developed some hobbies and interests and maybe volunteer or fill your time, retirement can be very isolating, like I think ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਸੀਂ ਜੋ ਵੀ ਉਹ ਚੀਜ਼ਾਂ ਹੁੰਦੀਆਂ ਉਹਦੇ ਨਾਲ ਅਸੀਂ ਆਇਡੈਂਟੀਫਾਈ ਹੋਣਾ ਸ਼ੁਰੂ ਹੋ ਜਾਂਦੇ ਹਾਂ, like we identify with it for so long and all of a sudden it's like loss of that identity. I think because social contacts is there in the workplace, and when you're not working you lose that also, I think so you need to fulfill that time with other activities, Yes, exactly. So after discussing so many things on this mental health and mental stress, it's time to discuss कि after quickly bullets point discuss कर लेने हैं कि ਕਿੱਦਾਂ ਆਪਾਂ ਕਰ ਸਕਦੇ ਟ੍ਰੀਟਮੈਂਟ ਤੇ ਆਪਾਂ ਆਉਣੇ ਆ ਹੁਣ, ਰਾਈਟ? ਕਿ ਬੁਲਟ ਪੁਆਇੰਟਸ ਨੂੰ ਦੱਸੋ ਕਿ ਕਿਹੜੇ ਵੇਵਸ ਨੇ ਕਿ ਆਪਾਂ ਇਹਨਾਂ ਨੂੰ
ਆਪਾਂ ਥੋੜਾ ਰਿਡਿਊਸ ਕਰ ਸਕਦੇ ਆ ਕਿ ਸਭ ਦਾ ਹੱਲ ਦਵਾਈਆਂ ਹੀ ਹੈ ਜਾਂ ਕੁਝ ਹੋਰ ਵੀ ਹੈਗਾ? ਹਾਂਜੀ ਨਹੀਂ, ਆਈ ਥਿੰਕ ਮੇਰੇ ਹਿਸਾਬ ਨਾਲ ਤੇ ਮੈਡੀਸਿਨ ਜਿਹੜੀ ਦਵਾਈਆਂ ਹੈਗੀਆਂ ਦੇ ਓਨਲੀ ਪਲੇ ਅ ਸਮਾਲ ਪਾਰਟ ਇਨ ਦ ਟ੍ਰੀਟਮੈਂਟ। ਓਕੇ ਹਾਂਜੀ, ਓਕੇ, ਆਈ ਥਿੰਕ ਇੰਪੋਰਟੈਂਟ ਬਟ ਸਮਾਲ ਪਾਰਟ। ਆਬਵੀਅਸਲੀ ਮੈਂਟਲ ਹੈਲਥ ਤੁਹਾਡੇ ਦਿਮਾਗ ਨਾਲ ਹੈਗੀ, ਤੁਹਾਡੇ ਮਾਈਂਡ ਨਾਲ ਹੈਗੀ ਹੈ, ਤਾਂ ਨੈਚੁਰਲੀ ਮੈਡੀਸਿਨਸ ਨੇ ਘੱਟ ਹੀ ਕਰਨਗੀਆਂ। ਵੈਸੇ ਤਾਂ ਤੁਹਾਡਾ ਜਿਹੜਾ ਮਾਈਂਡ ਸੈਟ ਆ ਉਹਨੂੰ ਚੇਂਜ ਕਰਕੇ, That's right. Yeah. right? Exactly. So I think medicines will help in very acute illness, maybe psychosis वगैरह वास्ते medications are very very important. Severe depression वास्ते they are important. But I think you also need to look at psychotherapy. I think we talked about talk therapy, you know, also changing the lifestyle. You know, exercise is very important. I recommend to all my patients actually, you know, they should exercise, you know, 3 times a week at least, you know, 90 minutes, you know, if they can. Then you know, diet is very important. Healthy eating is important. And I think we all come from India actually, which you know, is the country of origin of yoga. So yoga and meditation actually I'm actually recommending very highly. And more recently I was telling you know, you guys that I've done a course on mindfulness. Okay. Which is very very ਕਿੱਥੇ ਹੁੰਦਾ ਡਾਕਟਰ ਸਾਹਿਬ? I think it's available in a lot of places actually, you know. Okay. We'll give the resources also. We'll tell the you know our audience the resources. Right. But mindfulness is very very important actually, you know. It's based on maybe Buddhist kind of principles, and I think it works very well for most of our patients, irrespective of what the diagnosis is. ਤੁਸੀਂ ਕਹਿਣਾ ਚਾਹੋਗੇ ਆਪਣੇ ਜਿਹੜਾ ਤੁਹਾਡਾ ਇਹ ਹਿਪਨੋਥੈਰੇਪੀ ਦੇ ਵਿੱਚ ਤੁਸੀਂ ਇਹਨੂੰ ਕਿੱਦਾਂ ਕੀ ਟ੍ਰੀਟਮੈਂਟ ਕਰੋਗੇ ਸੁਖਪ੍ਰੀਤ? So technically I guess my certification कर रही हूँ in hypnosis, and like I said it all came from because I don't know, I'm for some reason very fascinated with mind and you know thoughts and emotions. ਉਹ ਸਾਰੀਆਂ ਚੀਜ਼ਾਂ ਮੈਨੂੰ ਬਹੁਤ ਕਹਿ ਲਓ ਕਿ you know they always attract me and I always like to read about them, and so ਉਹ ਸਾਰੇ ਉਹਦੇ 'ਚ you know when I came across this training in hypnosis I was okay, this is all about mind, so I want to learn what it is. And to tell you the fact ਮੈਨੂੰ ਕਾਫੀ ਅੱਛਾ ਲੱਗਿਆ ਇਹ ਕੋਰਸ because ਸਾਡੇ ਕੌਨਸ਼ੀਅਸ ਤੇ ਸਬਕੌਨਸ਼ੀਅਸ ਦੋ ਤਰ੍ਹਾਂ ਦੇ ਮਨ ਹੁੰਦੇ ਆ। ਤਾਂ ਜਦ ਅਸੀਂ ਕੌਨਸ਼ੀਅਸ ਗੱਲ ਕਰਦੇ ਹਾਂ ਯੂ نو ਅਸੀਂ ਕੁਝ ਖਾ ਰਹੇ ਹਾਂ ਜਾਂ ਯੂ نو ਇਹ ਸਾਰੇ ਕੌਨਸ਼ੀਅਸ ਐਕਟੀਵਿਟੀ ਹੈ, ਬਟ ਥੱਲੇ ਇੱਕ ਪੂਰੀ ਡਿਫਰੈਂਟ ਗੇਮ ਚੱਲ ਰਹੀ ਹੈ ਜੋ ਸਾਨੂੰ ਪਤਾ ਨਹੀਂ ਹੁੰਦਾ। ਸੋ ਅਸੀਂ ਕਿਹੜੀ ਚੀਜ਼ ਨੂੰ ਖਾਂਦੇ ਹਾਂ, ਕਿਉਂ ਅਸੀਂ ਇਦਾਂ ਕਹਿੰਦੇ ਹਾਂ, ਉਹ ਸਾਰੇ ਦੇ ਪਿੱਛੇ ਸੋ ਸਾਡੇ ਕੌਨਸ਼ੀਅਸ ਮਾਈਂਡ ਇਜ਼ ਓਨਲੀ 5%, 95 ਜਿਹੜਾ ਹੈਗਾ ਸਬਕੌਨਸ਼ੀਅਸ ਆ। ਸੋ ਜਿਹੜੀ ਹਿਪਨੋਸਿਸ ਹੈਗੀ ਇਟ ਬੇਸਿਕਲੀ ਸਾਨੂੰ ਹੈਲਪ ਕਰਦਾ ਹੈ ਟੂ ਗੋ ਡੀਪਰ ਇਨਟੂ ਆਵਰਸੈਲਵਸ, ਤਾਂ ਕਿ ਅਸੀਂ ਆਪਣੇ ਆਪ ਨੂੰ ਜਿੱਦਾਂ ਯੂ نو ਮਨ ਤੱਕ ਜਾਣ ਲਈ ਕੋਈ ਹੋਰ ਸੌਖਾ ਤਰੀਕਾ ਤਾਂ ਹੈ ਨਹੀਂ, ਰਾਈਟ? ਸਾਨੂੰ ਆਪਣੇ ਆਪ ਨੂੰ ਇਸਤੇਮਾਲ ਕੋਈ ਬੰਦਾ ਤੁਹਾਡੇ ਰਾਈਟ ਸੋ ਟੈਕਨੀਕਲੀ ਇਟਸ ਮੋਰ ਅਬਾਊਟ ਕਿ ਤੁਸੀਂ ਆਪਣੇ ਅੰਦਰ ਦਾ ਰਸਤਾ ਦੇਖਣਾ ਹੈ, ਕਿਉਂਕਿ ਬਾਹਰ ਦਾ এনवायरमेंट ਇੱਕ ਹੈ, ਅੰਦਰ ਦਾ এনवायरमेंट ਵੱਖਰਾ ਹੈ। ਸੋ ਦਿਸ ਇਜ਼ ਨਾਟ ਦ ਜਰਨੀ ਆਊਟਸਾਈਡ, ਇਟ ਇਜ਼ ਦ ਜਰਨੀ ਆਫ ਗੋਇੰਗ ਇਨਸਾਈਡ. So I'm definitely very fascinated by it, and looks like it's more spiritual. I guess ਤੁਸੀਂ ਉਹਨੂੰ ਸਾਇੰਸ ਐਂਡ ਸਪਿਰਿਚੁਅਲਿਟੀ ਦੇ ਵਿੱਚ ਦਾ ਰਸਤਾ ਕਹਿ ਸਕਦੇ ਹੋ। ਹਾਂਜੀ, ਇੱਥੇ ਮੈਂ ਥੋੜਾ ਜਿਹਾ ਹੋਰ ਵੀ ਮੈਂਟਲ ਹੈਲਥ ਨੂੰ ਜੋੜਨਾ ਚਾਹਾਂਗੀ ਕਿ ਸਾਡੀ ਗੁਰਬਾਣੀ ਇਹਦੇ ਵਿੱਚ ਸਾਨੂੰ ਕਿਵੇਂ ਸਹਾਰਾ ਦਿੰਦੀ ਹੈ ਸੁਖਪ੍ਰੀਤ? ਸੋ ਅਗੇਨ ਮੇਰੇ ਥਾਟਸ ਨੇ ਬੇਸਡ ਔਨ ਜੋ ਮੈਂ ਸਿੱਖਿਆ ਸਮਝਿਆ ਕਿ ਗੁਰਬਾਣੀ ਜਿਹੜੀ ਹੈਗੀ ਹੈ ਸਾਰੀ ਦੀ ਸਾਰੀ ਮਨ ਦੀ ਹੀ ਕਹਾਣੀ ਕਰ ਰਹੀ ਹੈ। ਹਾਲਾਂਕਿ ਯੂ نو ਗਰੋਇੰਗ ਅਪ ਜਾਂ ਜਦ ਮੈਂ ਵੱਡੀ ਹੋ ਰਹੀ ਸੀ ਤਾਂ ਮੈਨੂੰ ਕਾਫੀ ਚੀਜ਼ਾਂ ਕਨਫਿਊਜ਼ ਹੋ ਜਾਂਦੀਆਂ ਸੀ ਕਿ ਯਾਰ ਇਹ ਕੀ ਕਹਿ ਰਹੇ ਨੇ, ਬਟ ਜਿੱਦਾਂ ਜਿੱਦਾਂ ਮੈਂ ਥੋੜਾ ਜਿਹਾ ਉਹਨੂੰ ਹੋਰ ਸਮਝਿਆ ਜਾਂ ਉਸ ਤਰ੍ਹਾਂ ਦੇ ਆਸ-ਪਾਸ ਮਿਲੇ ਲੋਕੀ, ਵੀ ਅੰਡਰਸਟੈਂਡ ਕਿ ਗੁਰੂ ਸਾਹਿਬ ਨੇ ਸਾਨੂੰ ਜਿੰਨੀ ਉੱਥੇ ਗੱਲ ਕੀਤੀ ਹੈ ਸਾਰੀ ਮਨ ਦੀ ਕੀਤੀ ਹੈ। ਐਗਜ਼ੈਕਟਲੀ। ਤੇ ਗੁਰਬਾਣੀ ਦੇ ਵਿੱਚ ਵੀ ਬੜੇ ਸਾਰੀ ਹੀਲਿੰਗ ਦੇ ਸ਼ਬਦ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਪ੍ਰੈਕਟਿਸ ਕਰ ਸਕਦੇ। ਇਵਨ ਸਰਵਰੋਕਾ ਔਖਦ ਨਾਮ ਕਰਕੇ ਕਮਿਊਨਿਟੀ ਹੈਗੀ ਹੈ ਜਿਹੜੇ ਸ਼ਬਦ ਜਾਪ ਕਰਦੇ ਨੇ, ਸੋ ਸਿਮਰਨ, ਇਸ ਤਰ੍ਹਾਂ ਦੇ ਕਾਫੀ ਟੈਕਨੀਕਸ ਹੈਗੀਆਂ ਗੁਰਬਾਣੀ 'ਚ ਵੀ ਜਿਹੜੀ ਸਾਨੂੰ ਮੈਂਟਲ ਹੈਲਥ ਕਿਉਂਕਿ ਮੈਂ ਜਿਵੇਂ ਦੱਸਿਆ ਕਿ ਸਾਡੇ ਟਾਈਮ ਦੇ ਵਿੱਚ ਇੱਦਾਂ ਦੀ ਕੋਈ ਡਿਜ਼ੀਜ਼
ਡਾਇਗਨੋਜ਼ ਹੀ ਨਹੀਂ ਹੁੰਦੀ ਸੀ, ਕੋਈ ਟ੍ਰੀਟਮੈਂਟ ਹੀ ਨਹੀਂ ਹੁੰਦਾ ਸੀਗਾ। ਸਾਨੂੰ ਕਿਹਾ ਜਾਂਦਾ ਸੀਗਾ ਕਿ ਜੇ ਤੁਹਾਡੇ ਦਿਮਾਗ ਤੇ ਕੋਈ ਬੋਝ ਹੈ ਜਾਂ ਤੁਸੀਂ ਮੈਂਟਲ ਸਟ੍ਰੈਸ ਦੇ ਵਿੱਚ ਹੋ ਹਨਾ, ਤੇ ਪਾਠ ਕਰੋ, ਹਾਂਜੀ, ਤੇ ਤੁਸੀਂ ਗੁਰਬਾਣੀ ਦਾ ਸਹਾਰਾ ਲਓ। ਹਾਂਜੀ। ਸੋ ਮੈਂ ਡਾਕਟਰ ਸਾਹਿਬ ਮਤਲਬ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਬੀਇੰਗ ਐਜ਼ ਅ ਲਾਈਕ ਤੁਸੀਂ ਇਹ ਪ੍ਰੈਕਟਿਸ ਕਰ ਰਹੇ ਹੋ, ਤੁਹਾਨੂੰ ਕਿੱਦਾਂ ਲੱਗਦਾ ਕਿ ਐਕਚੁਅਲ ਚ ਗੁਰਬਾਣੀ ਨਾਲ ਸਹਾਰਾ ਮਿਲਦਾ ਜਾਂ I think ਮੇਰੇ ਹਿਸਾਬ ਨਾਲ ਤੇ ਯੈਸ, ਮੀਨ ਜੋ ਤੁਹਾਡੇ ਬਿਲੀਫ ਸਿਸਟਮ ਹੈਗਾ, ਅਗਰ ਤੁਸੀਂ ਹਾਇਰ ਪਾਵਰ 'ਚ ਬਿਲੀਵ ਕਰਦੇ ਹੋ ਤੇ ਆਈ ਥਿੰਕ ਦੈਟ ਡੈਫੀਨੇਟਲੀ ਵਿਲ ਗਿਵ ਯੂ ਮੇਬੀ ਮੋਰ ਪੀਸ ਆਫ ਮਾਈਂਡ ਐਂਡ I think it's almost a form of meditation in my opinion, yes, ਗੁਰਬਾਣੀ ਜਿਵੇਂ ਤੁਸੀਂ ਕਿ ਜਾਪ ਕਰਨਾ ਜਾਂ ਸਿਮਰਨ and all, it's all part of meditation। ਮਤਲਬ ਆਪਣੀ ਕਮਿਊਨਿਟੀ 'ਚ ਹੈਗੀਆਂ ਨੇ ਇਦਾਂ ਦੇ ਵੀ, ਬਟ ਅਗੇਨ ਜਿਵੇਂ ਟੂ ਡਾਕਟਰ ਸਾਹਿਬ ਪੁਆਇੰਟ ਕਿ ਐਵਰੀਥਿੰਗ ਇਜ਼ ਕਿ ਤੁਸੀਂ ਕਿਸ ਚੀਜ਼ 'ਚ ਬਿਲੀਵ ਕਰਦੇ ਹੋ। That's right। ਜੇ ਤੁਹਾਡੇ ਉਸ ਚੀਜ਼ 'ਚ ਸ਼ਰਧਾ ਹੈ, ਭਾਵਨਾ ਹੈ, ਤੁਸੀਂ ਉਹਨੂੰ ਮੰਨਦੇ ਹੋ, ਤਾਂ ਹੀ ਉਹ ਤੁਹਾਡੇ ਤੇ ਕੰਮ ਕਰਨੀ ਹੈ। That's right। ਜੇ ਤੁਸੀਂ ਨਹੀਂ ਮੰਨਦੇ ਹੋ, ਚਾਹੇ ਸਾਇੰਸ ਹੈ ਚਾਹੇ ਸਪਿਰਿਚੁਅਲਿਟੀ ਹੈ, ਉਹ ਤੁਹਾਡੇ ਤੇ ਕੰਮ ਨਹੀਂ ਕਰੇਗੀ। ਇਟ ਇਜ਼ ਮੋਰ ਅਬਾਊਟ ਕਿ ਵਾਟ ਡਸ ਮਾਈ ਸਬਕੌਂਸ਼ੀਅਸ ਬਿਲੀਵ। That's right, yeah। ਯੈਸ, ਬਿਲਕੁਲ ਜੀ। ਤੇ ਆਪਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਾਈਂਡ ਅਪ ਕਰਦੇ ਹਾਂ। ਤੇ ਨੈਚੁਰਲ ਆਪਾਂ ਇਹ ਕਹਿੰਦੇ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਡਿਸਕਸ ਕੀਤਾ ਕਿ ਆਖਿਰ ਮੈਂਟਲ ਹੈਲਥ ਹੁੰਦੀ ਕੀ ਹੈ। ਸਭ ਤੋਂ ਪਹਿਲਾਂ ਇਹਨੂੰ ਮੰਨਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਮਨ ਹੈ ਉਹ ਥੋੜਾ ਕਹਿ ਲਓ ਕਿ ਢਹਿੰਦੀ ਕਲਾ ਵਿੱਚ ਜਾ ਰਿਹਾ, ਤੇ ਇਹਨੂੰ ਲੋੜ ਹੈ ਸਵਾਰਨ ਦੀ। ਇਹਦੇ ਵਾਸਤੇ ਸਾਨੂੰ ਇੱਕ ਡਾਕਟਰ ਦੀ ਲੋੜ ਹੈ, ਇੱਕ ਟ੍ਰੀਟਮੈਂਟ ਦੀ ਲੋੜ ਹੈ, ਤੇ ਸਾਨੂੰ ਹੋਰ ਮੈਡੀਟੇਸ਼ਨ, ਸਪਿਰਿਚੁਅਲ ਇੱਦਾਂ ਦੀਆਂ ਚੀਜ਼ਾਂ ਦੀ ਵੀ ਜ਼ਰੂਰਤ ਹੈ ਜਿਹਨੂੰ ਕਿ ਤੁਸੀਂ ਆਪਣੇ ਅੰਦਰ ਮੰਨਦੇ ਹੋ ਕਿ ਇਹ ਮੇਰੇ ਤੇ ਵਰਕ ਕਰੂਗਾ। ਸੋ ਇਹਨਾਂ ਸਾਰੀਆਂ ਡਿਸਕਸ਼ਨਸ ਦੇ ਨਾਲ ਇਹਨਾਂ ਨੂੰ ਹੋਰ ਐਲੈਬੋਰੇਟ ਕਰਾਂਗੇ ਅਸੀਂ ਆਉਣ ਵਾਲੇ ਹੋਰ ਐਪੀਸੋਡਸ ਦੇ ਨਾਲ। ਸੋ ਅੱਜ ਦਾ ਇਹ ਖਾਸ ਪ੍ਰੋਗਰਾਮ ਇੱਥੇ ਹੀ ਅਸੀਂ ਬੰਦ ਕਰਨ ਦੀ ਇਜਾਜ਼ਤ ਕਰਦੀ ਹਾਂ। ਤੇ ਡਾਕਟਰ ਸਾਹਿਬ ਤੇ ਸੁਖਪ੍ਰੀਤ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਇੱਥੇ ਆਏ ਤੇ ਅੱਗੇ ਆਉਣ ਦਾ ਵੀ ਵਾਅਦਾ ਇਹ ਕਰ ਰਹੇ ਨੇ। ਸੋ ਥੈਂਕ ਯੂ ਸੋ ਮਚ। ਤੁਸੀਂ ਕਮਿਊਨਿਟੀ ਦੀ ਇੰਨੀ ਸੇਵਾ ਕਰ ਰਹੇ ਹੋ ਤੇ ਗੋਡ ਬlesਸ ਯੂ ਐਂਡ ਸਤਿ ਸ਼੍ਰੀ ਅਕਾਲ। ਸੋ ਵਿਊਅਰਸ, ਆਈ ਹੋਪ ਤੁਹਾਨੂੰ ਅੱਜ ਦੀ ਇਹ ਜਿਹੜੀ ਪੇਸ਼ਕਸ਼ ਹੈ ਪਸੰਦ ਆਈ ਹੋਏਗੀ। ਤੁਸੀਂ ਆਪਣੇ ਵਿਊਜ਼ ਤੇ ਰਿਵਿਊਜ਼ ਸਾਡੇ ਚੈਨਲ ਤੇ ਸਾਂਝੇ ਕਰ ਸਕਦੇ ਹੋ। ਇਸੇ ਗੱਲਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ। ਤੁਸੀਂ ਰੱਖੋ ਆਪਣਾ ਤੇ ਆਪਣੇ ਪਰਿਵਾਰ ਦਾ ਖੂਬ ਖਿਆਲ। ਸਤਿ ਸ਼੍ਰੀ ਅਕਾਲ। Very nice, actually. You do a good job.